एआरपी 1550 AM स्वागत है। मैं तुहाडा मेजबान हरजीत सिंह गिल। 12:30 हो गए, बिल्कुल सुई उपर ते थले है। 4 अगस्त है, वरा 2021 का 20 सौण है। ननकशे संबत 533 है। जमे निगाह हार्दिक स्वागत है। अज की लोक सत्थ दे विच अहम घटनावां गल्लां बातां जी संगीत सुलग दे मसलां ते गलबात होएगी। कुछ खबरां तो बाद कहानी राम स्वरूप अणखी जी दी। राम स्वरूप अणखी होना दी कहानियां गुरबत दीआं कहानियां हुंदीआं ने। पिंडां दी जिंदगी बहुत नेड़ियों उन्हां दीआं कहानियां नावलां च झलकदी है, पर गुरबत ते पिंडां दे विच होए समझौतिआं दी गल, लालिआं दी शाहूकारां दी गल, कम्मीआं दी गल ते कर्जे दे मंदोले होए जट्टां दी गल उन्हां दीआं कहानियां च हुंदी है। अज भी एक इहो जिही कहानी तुहाडे सरमुख होएगी। 12:10 तो धोरांगे कम लंबी है फेर। अच 1-847-247-1550 ऑन एयर नंबर रहेगा, शामिल जब भी होना है। 1-844-247-1550। गीत नहीं हुंदे गाने कहना, गीत नहीं हुंदे गाने कहना, केले नहीं बनाने कहना। सिट डाउन हो जा जेकर बहना, कुर्सियां नूं भी चेहरा कहना। कंधा नहीं हुंदियां वाला हुंदियां, मिस्ट नहीं मिसकाला हुंदियां। अंगूर नहीं ग्रेप हुंदे, फर्क नहीं हुंदे गैप हुंदे। बिल्लियां नहीं हुंदियां टैटां हुंदियां, फ्लाइट्स नहीं फ्लैटां हुंदियां। ऑल राइट जमा सच हुंदा, ज्यादा नहीं टू मच हुंदा। सनस्क्रीना मूहां खातर, पालशां हुंदियां शूहां खातर। विंडोआं कहना टाकी नहीं कहना, बैलेंस कहना बाकी नहीं कहना। किवें नहीं कहना हाउ कहीदा, वाह नहीं कहना वाओ कहीदा। या हुंदा हां जी नहीं कह हुंदा, जिंदगी नहीं हुंदी लै। या हुंदा हां जी नहीं हुंदा, पाजी हुंदा भाजी नहीं हुंदा। जिंदगी नहीं हुंदी लैफ हुंदी है, लानेदार नहीं बैफ हुंदी है। इलती नूं इह नौटी कहिंदे, अंदर जाके बहन नूं इह पौटी कहिंदे। आराम नहीं हुंदा रेस्टां कही दी है, गलासां उत्ते दस्तां कही दी है। शल्टां नहीं लभदियां रैगां अंदर, गारबा हुंदा बैगां अंदर। किताबां नहीं हुंदियां बुकां हुंदियां, टंगणियां नहीं हुक्कां हुंदियां। कंगन नहीं हुंदा कंगना हुंदा, चौणा नहीं हुंदा मंगना हुंदा। कॉलेज नहीं हुंदा कॉलेज कहना, अकल नहीं कहना नॉलेज कहना। ड्राइवे छड़ दे ड्राइवा रख ला, लै जी नहीं कहना गहना चक ला लक तो। रौला नहीं हुंदा लाउड हुंदा है, हाय रब्बा माई गॉड हुंदा। जाना नहीं हुंदा जाना हुंदा, नहाना नहीं हुंदा नहाना हुंदा। कहन हुंदा कहन नहीं हुंदा, भैन जी नूं भैन नहीं हुंदा। आखिर विच कमाल हुंदी है जद फिर छछी काल हुंदी है, जद फिर छछी काल हुंदी है। सुरिंदर सिंह दाऊ माजरा सऊदी अरब दे विच बैठा शमका ही लाउंदा। बज के 36 मिनट होया, धन्यवाद जी। हुण मेरे नाल सरदार अमरजीत सिंह ढंडवल ने, उन्हां नाल गलबात करांगे। एक राइड हो रही है, शुरू हुई हुई है डायबिटीज दे लई। दूजा साडा ग्रुप लेजेंडरी वाले प्रिंस एडवर्ड आईलैंड पहुंचे हुए ने, दस्तारा सजा के मोटरसाइकिल पहुंच गए। मेक ए विश फाउंडेशन दे नाल लेजेंडरी वाले ने सिरे लाती। माइक हुंजन उन्होंने, मलकीत सिंह हुंजन का सारा ग्रुप जिसनों विक्टोरिया तो विदा उन्होंने किया, सिख राइडर्स ने नाल जाके होर मोटरसाइकिल वाले ने भी बल्ले बल्ले कराती। कोस टू कोस दूजे बन्ने बैठे है, मोटरसाइकिल तो एक दूजे दिखाने लिए सब लै लेंदे, पर जब सरी चो बाहर नहीं निकलना उन्होंने गल्लां दा नहीं कोई फायदा। जे लैने ने तो इन चलाओ, नहीं तो आ साडे कोल मोटरसाइकिल भी खड़ा जी। एक बार शुरू शुरू च जद कहते आए के भारत तो डिस्काउंट वाली गल हुंदी, ये भी सिखाउंदे एजेंट, वो कहते 400 का मोटरसाइकिल लै लो, उहदी इंश्योरेंस कर दांगे ते दूजे ते इंश्योरेंस दा डिस्काउंट मिल जू, पहली दे कटा दांगे। पूरी सिरे गल करदे अमरजीत सिंह ढंडवल ने मेरे नाल, उन्हां नाल गलबात करदे आ कि शुगर नूं फ्री करन दी जिहड़ी इह राइड है वह किस तरह जा रही है।
ਗੜਬੜ ਜੀ ਸਵਾਗਤ, ਸਤਿ ਸ੍ਰੀ ਅਕਾਲ। ਸਾਮਰਜੀਤ ਸਿੰਘ ਜੀ ਕਨੈਕਸ਼ਨ ਬਣ ਨਹੀਂ ਰਿਹਾ ਲੱਗਦਾ, ਕੱਟ ਕੇ ਲਾਓ ਜੀ। ਸਰਾਵਰ ਲਾਈਨ ਨੰਬਰ 3। ਇਹ ਵੀ ਨਹੀਂ ਬੋਲਦੇ ਅਮਰਜੀਤ, ਉਹਨਾਂ ਦਾ ਫੇਰ ਟਰਾਈ ਕਰਦੇ ਆ। ਅਮਰਜੀਤ ਸਿੰਘ ਜੀ ਤੁਸੀਂ ਆਵਾਜ਼ ਸੁਣ ਰਹੇ ਹੋ ਮੇਰੀ? ਜੀ ਜੀ ਸਰ, ਬਿਲਕੁਲ ਗੱਲ ਸਾਹਿਬ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ, ਧੰਨਵਾਦ। ਤੇ ਅੱਛਾ, ਜਿਹੜੀ ਰਾਈਡ ਜਿਹੜੀ ਡਾਇਬਟੀਜ਼ ਫ੍ਰੀ ਲਈ ਇਨੀਸ਼ੀਏਟਿਵ ਲਿਆ, ਉਸਦੇ ਬਾਰੇ ਸਮਝਾਓ ਜੀ, ਕੀ ਗੱਲ ਹੈ? ਗਿੱਲ ਸਾਹਿਬ, ਜਿਹੜੀ ਡਾਇਬਟੀਜ਼ ਲਈ ਆਪਾਂ ਉਹ ਰਾਈਡ ਲਾਸਟ ਸੰਡੇ ਹੋ ਗਈ ਸੀਗੀ, ਮੋਟਰਸਾਈਕਲ ਰਾਈਡ, ਇਹ ਹੈਗੀ ਜੀ ਗੁਰੂ ਨਾਨਕ ਫ੍ਰੀ ਕਿਚਨ ਲਈ ਅਸੀਂ ਕਰ ਰਹੇ ਹਾਂ ਫੰਡ ਰੇਜ਼, ਕਿਉਂਕਿ ਉਹਨਾਂ ਨੇ ਤਹੀਆ ਕੀਤਾ ਕਿ ਡਾਊਨ ਟਾਊਨ ਜਿਹੜਾ ਪਿਛਲੇ 5 ਸਾਲ ਤੋਂ ਉਹ ਲਾਉਂਦੇ ਆ ਜਾ ਕੇ ਲੰਗਰ ਲੋੜਵੰਦਾਂ ਲਈ, ਤੇ ਉੱਥੇ ਪੱਕਾ ਆਪਣਾ ਟਿਕਾਣਾ ਬਣਾ ਕੇ ਉੱਥੇ ਬਿਲਡਿੰਗ ਕੋਈ ਲੈ ਕੇ ਨਾ ਜੀ ਵੀ ਉੱਥੇ ਬਣਾ ਕੇ ਛਕਾਇਆ ਜਾਵੇ। ਸੋ ਉਹਦੇ ਮੱਦੇਨਜ਼ਰ ਜੀ ਬਹੁਤ ਸਾਰੇ ਵੱਖਰੇ ਵੱਖਰੇ ਫੰਡ ਰੇਜ਼ਰ ਸ਼ੁਰੂ ਕੀਤੇ ਆ, ਜਿਹਨਾਂ ਦੇ ਵਿੱਚੋਂ ਇਹ ਬਾਈਕ ਔਰ ਵਾਕ ਟੂ ਸਰਵ ਇਹ ਰੱਖੇ ਗਿਆ ਜੀ ਆਉਣ ਵਾਲੇ। ਅੱਛਾ ਜੀ। ਅੱਛਾ, ਇਹ ਜਿਹੜਾ ਮਤਲਬ ਹੁਣ ਕੀ ਪਲਾਨ ਹੋ ਰਹੀ ਹੈ ਵੀ ਡਾਊਨ ਟਾਊਨ ਦੇ ਵਿੱਚ ਜਗ੍ਹਾ ਲੈਣੀ ਹੈ ਜੀ ਕੋਈ? ਜੀ ਜੀ ਜੀ, ਡਾਊਨ ਟਾਊਨ ਦੇ ਵਿੱਚ ਜਿਸ ਤਰ੍ਹਾਂ ਉੱਥੇ ਜਿਹੜੇ ਚਰਚ ਆ ਸਰਵ ਕਰਦੇ ਆ ਲੋੜਵੰਦਾਂ ਨੂੰ, ਤੇ ਸਿਰਫ ਖਾਣਾ ਹੀ ਨਹੀਂ ਜੀ, ਜਿਹੜੇ ਉੱਥੇ ਜਿਹੜੇ ਸਿੰਗਲ ਪੇਰੈਂਟਸ ਬੱਚੇ ਮਾਵਾਂ ਜਾਂ ਆਪਣੇ ਪਿਤਾ ਨਾਲ ਰਹਿੰਦੇ ਆ, ਉਹਨਾਂ ਦੇ ਸਕੂਲਾਂ ਦੀ ਸਪਲਾਈ ਵੀ ਸਾਲ ਚ ਇੱਕ ਵਾਰੀ ਲੈ ਕੇ ਇਕੱਤਰ ਕਰਕੇ ਕਮਿਊਨਿਟੀ ਤੋਂ ਉਹ ਵੀ ਦਿੱਤੀ ਜਾਂਦੀ ਆ। ਸੋ ਬਹੁਤ ਸਾਰੇ ਇਨੀਸ਼ੀਏਟਿਵ ਹੈਗੇ ਜਿਹੜੇ ਇੱਥੋਂ ਗੁਰੂ ਨਾਨਕ ਸਵੀਟ ਕਿਚਨ ਕਰਦੀ ਆ, ਸੋ ਉਹਨਾਂ ਦੇ ਕਰਨ ਲਈ ਜਿਹੜਾ ਇਹ ਸਟੈਪ ਚੱਕਿਆ ਕਿ ਉੱਥੇ ਆਪਣੀ ਜਗ੍ਹਾ ਖਰੀਦ ਕੇ ਜਿਹੜਾ ਉਹ ਬਣ ਜਾਵੇ ਜਗ੍ਹਾ ਤੇ ਕਿਚਨ। ਸੋ ਉਹਦੇ ਮੱਦੇਨਜ਼ਰ ਜੀ ਉਹਨਾਂ ਦੇ ਵੱਖ ਵੱਖ ਫੰਡ ਰੇਜ਼ਰਾਂ ਦੇ ਵਿੱਚੋਂ ਇੱਕ ਪਾਰਟ ਜਿਹੜਾ ਇਹ ਆ, ਮੇਰੀ ਜ਼ਿੰਮੇਵਾਰੀ ਲੱਗੀ ਕਿ ਐਜ਼ ਏ ਸਾਈਕਲ ਇੱਕ ਸਾਈਕਲ ਰਾਈਡ ਜਿਹੜੀ ਆ ਉਹ ਅਰੇਂਜ ਕੀਤੀ ਜਾਵੇ ਜੀ। ਤੋ ਆਉਣ ਵਾਲੇ ਸੰਡੇ ਨੂੰ ਜੀ ਇਹ ਰਾਈਡ ਆ 100 ਕਿਲੋਮੀਟਰ ਦੀ। ਅੱਛਾ ਜੀ। ਤੇ ਨਾਲ ਹੀ ਸ਼ੁਰੂ ਹੋਣੀ ਹੈ ਜੀ ਖਾਲਸਾ ਸੈਂਟਰ ਮਰਾਕਲ ਵੈਲੀ ਡੂਡਨੀ ਏਰੀਆ ਜਿਹੜਾ ਜੀ ਮਿਸ਼ਨ ਤੋਂ ਅੱਗੇ ਪੈ ਜਾਂਦਾ, ਤਕਰੀਬਨ 1 ਘੰਟੇ ਦਾ ਸਾਈਕਲ ਦਾ ਰਾਹ ਆ। ਸੋ ਉੱਥੋਂ ਸਟਾਰਟ ਹੋਣੀ ਹੈ ਜੀ, ਤੇ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਰੀ ਡੈਲਟਾ ਸਖਾਰ ਰੋਡ ਤੇ ਉੱਥੇ ਜਿਹੜਾ ਫਿਨਿਸ਼ ਹੋਣੀ ਜੀ। ਅੱਛਾ, ਤੁਸੀਂ ਬਹੁਤ ਚਿਰਾਂ ਦੇ ਜਿਹੜੇ ਜਿਹੜੇ ਸਾਈਕਲ ਮੋਟਰਸਾਈਕਲ ਤਾਂ ਚਲੋ ਚਲਾਉਂਦੇ ਹੋ ਤੁਸੀਂ, ਸਾਈਕਲ ਜਿੰਨੀਆਂ ਵੀ ਜਿਹੜੀਆਂ ਰਾਈਡਸ ਨੇ, ਮੈਨੂੰ ਯਾਦ ਆ ਜਦ ਕੈਂਸਰ ਦੇ ਲਈ ਉੱਪਰ ਲਿਫਟ ਤੇ ਚੜ੍ਹਨਾ ਨਾਲ ਆਪਣਾ ਕੌਂਸਲਰ ਮਨਦੀਪ ਸਿੰਘ ਨਾਗਰਾ ਹੁੰਦਾ ਸੀ ਵਰਿਆਂ ਦੇ, ਤੇ ਉਹ ਵੀ ਇੱਕ ਬਹੁਤ ਵਧੀਆ ਤੁਹਾਡਾ ਇਨੀਸ਼ੀਏਟਿਵ ਸੀ, ਤੇ ਇਹਦੇ ਵਿੱਚ ਕੌਣ ਕੌਣ ਫਿਰ ਹਿੱਸਾ ਪਾ ਰਿਹਾ ਜੀ, ਕਿੰਨੇ ਕੁ ਸਾਈਕਲਿਸਟ ਆ ਰਹੇ ਨੇ? ਉਹ ਸੋ ਗਿੱਲ ਸਾਹਿਬ ਜਿਹੜਾ ਉਹ ਸਾਰਾ ਤਜਰਬਾ ਹੋਇਆ ਸੀ ਉਹ ਵੱਡੀਆਂ ਆਰਗੇਨਾਈਜੇਸ਼ਨ ਦੇ ਨਾਲ ਵਲੰਟੀਅਰ ਕਰਨ ਦਾ, ਸੋ ਉਹਨੂੰ ਅਸੀਂ ਇਹ ਮੈਨੂੰ ਇਹ ਮੌਕਾ ਮਿਲਿਆ ਕਿ ਉਹਨੂੰ ਮੈਂ ਅੱਗੇ ਜਿਹੜਾ ਆਪਣੀ ਕਮਿਊਨਿਟੀ ਦੇ ਵਿੱਚ ਵੀ ਉਹਨੂੰ ਵੰਡਾਂ, ਤੇ ਕਿਉਂਕਿ ਹੁਣ ਕੋਵਿਡ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਸਾਰੇ ਸਿਹਤ ਲਈ ਤਾਂ ਸਾਰੇ ਅਵੇਅਰ ਹੋ ਗਏ ਕਿ ਤੁਰਨਾ ਵੀ ਆ ਸਾਈਕਲ ਵੀ ਚਲਾਉਣਾ ਆ। ਸੋ ਯਕੀਨ ਮੰਨਿਓ ਕਿ ਜਦੋਂ ਅਸੀਂ ਇਹ ਰਾਈਡ 2 ਹਫ਼ਤੇ ਪਹਿਲਾਂ ਪਲਾਨ ਕਰਕੇ ਸ਼ੁਰੂ ਕੀਤਾ ਜੀ ਇਹਦਾ ਰਜਿਸਟ੍ਰੇਸ਼ਨ ਇਹਦੀ, ਤੇ ਸਾਨੂੰ ਉਮੀਦ ਹੀ ਨਹੀਂ ਸੀ ਕਿ ਇੱਦਾਂ ਹੋਣੀ। ਸੋ ਕੱਲ ਸਾਨੂੰ ਰਜਿਸਟ੍ਰੇਸ਼ਨ ਬੰਦ ਕਰਨੀ ਪਈ ਹੈ ਜੀ, 130 ਜਿਹੜੇ ਸਾਈਕਲਿਸਟ ਉਹ ਰਜਿਸਟਰ ਹੋ ਗਏ ਆਲਰੇਡੀ। ਵਾਹ, ਤੇ ਤੁਹਾਡਾ ਡੈਲਟਾ ਪੁਲਿਸ ਦਾ ਇੱਕ ਅਫੀਸਰ ਤੁਹਾਡਾ ਬਹੁਤ ਤੁਹਾਡੇ ਨਾਲ ਰਾਈਡ ਉਹ ਆਰਗੇਨਾਈਜ਼ ਸਾਰਾ ਕਰਦਾ ਹੁੰਦਾ ਸੀ ਪਹਿਲੀ ਵੀ ਰਾਈਡ ਜਿਹੜੀ, ਇਹਦੇ ਵਿੱਚ ਵੀ ਸਾਰੀ ਕਮਿਊਨਿਟੀਜ਼ ਇਨਵੋਲਵ ਹੋ ਰਹੀਆਂ ਜੀ ਫਿਰ? ਬਿਲਕੁਲ ਜੀ, ਮੇਰੇ ਜਿਹੜੇ ਉਹ ਰਾਈਡ ਟੂ ਸਰਵਾਈਵ ਤੇ ਬਹੁਤ ਸਾਰੇ ਗੋਰੇ ਮਿੱਤਰ ਆ ਉਹ ਨਾਲ ਮੇਰੇ ਹੈਲਪ ਕਰ ਰਹੇ ਆ ਇਹਨੂੰ ਆਰਗੇਨਾਈਜ਼ ਕਰਨ ਦਾ, ਸੇਫਲੀ ਤੇ ਸਿਕਿਉਰਲੀ ਇਹਨੂੰ ਰਾਈਡ ਨੂੰ ਨੇਪਰੇ ਚਾੜਨ ਦਾ। ਤੇ ਕਿਉਂਕਿ ਹੁਣ ਅਸੀਂ ਜਿੰਨਾ ਹੁੰਗਾਰਾ ਮਿਲਿਆ ਜੀ, ਇਸੇ ਕਰਕੇ ਮੈਂ ਨਾਲ ਪਹਿਲੇ ਨਾ ਇਹਨੂੰ ਨਾਲ ਵਾਕ ਵੀ ਰੱਖਤੀ ਸੇਮ ਡੇ। ਸੋ ਜਿਹੜੇ ਬਹੁਤੇ ਸਾਡੇ ਪੇਰੈਂਟਸ ਆ, ਮਾਪੇ ਆ, ਸਿਆਣੇ ਆ, ਜਾਂ ਕੋਈ ਸਾਰੇ ਸਾਈਕਲਿਸਟ ਤਾਂ ਨਹੀਂ ਹੈਗੇ, ਤੇ ਉਹ ਵੀ ਸ਼ਮੂਲੀਅਤ ਕਰਨਾ ਚਾਹੁੰਦੇ। ਸੋ ਅਸੀਂ ਇਸੇ ਕਰਕੇ ਤਾਂ ਨਾਂ ਜਿਹੜਾ ਸੀਗਾ ਜੀ ਵਾਕ ਔਰ ਰਾਈਡ ਟੂ ਸਰਵ ਨਾਂ ਰੱਖਤਾ ਜੀ ਇਹਦਾ, ਤੇ ਉਸੇ ਦਿਨ ਵਾਕ ਵੀ ਸ਼ੁਰੂ ਹੋਣੀ ਹੈ ਜੀ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਗੁਰਦੁਆਰਾ ਸਰੀ ਦੇ
ਜਿਹੜੀ ਪਿਛਲੀ ਪਾਰਕਿੰਗ ਲਾਟ ਹੈ ਜਿੱਥੇ ਮੀਰੀ ਪੀਰੀ ਦਾ ਹੁਣੇ ਕੱਲ ਈਵੈਂਟ ਹੋ ਕੇ ਹਟਿਆ ਤੇ ਉੱਥੋਂ 9 ਵਜੇ ਜਿਹੜੀ ਵਾਕ ਹੈ ਸਟਾਰਟ ਹੋ ਕੇ 5 ਕਿਲੋਮੀਟਰ ਦੀ ਵੀ ਵਾਕ ਹੈਗੀ ਆ, 10 ਕਿਲੋਮੀਟਰ ਦੀ ਵੀ ਹੈ ਤੇ 25 ਕਿਲੋਮੀਟਰ ਦੀ ਵੀ ਹੈ। ਵੈਰੀ ਗੁੱਡ। ਅੱਛਾ, ਦੂਸਰੀ ਵੀ ਇਸ ਵਾਰ ਬਹੁਤ ਕੰਮ ਹੋ ਰਿਹਾ, ਮਲਕੀਤ ਸਿੰਘ ਹੁੰਜਨ ਉਹਨਾਂ ਦੇ ਗਰੁੱਪ ਨੇ, ਤੁਸੀਂ ਸਦਾ ਮਾਈਕ ਹੁੰਜਨ ਉਹਨਾਂ ਰਾਈਡ ਕਰਦੇ ਹੋ, ਰਿਸਰਵਡ ਆਈਲੈਂਡ ਉਹ ਵੀ ਪਹੁੰਚ ਗਏ ਜੀ। ਉਹਨਾਂ ਨੇ ਵੇਖ ਕੇ ਵਿਸ਼ ਫਾਊਂਡੇਸ਼ਨ ਦੇ ਨਾਲ ਬੜਾ ਜਿਹੜਾ ਕੰਮ ਕੀਤਾ ਤੇ ਬੜਾ ਅਟਰੈਕਟ, ਮਤਲਬ ਵਧੀਆ ਤਰੀਕੇ ਦੇ ਨਾਲ ਇਸ ਨੂੰ ਆਰਗੇਨਾਈਜ਼ ਕਰ ਰਹੇ ਆ। ਤੇ ਜਿਹੜੀ ਵਾਕ ਉਹ ਵਾਕ ਦੇ ਬਾਰੇ ਦੱਸਿਓ ਕਿ ਉਹਦੇ ਲਈ ਰਜਿਸਟ੍ਰੇਸ਼ਨ ਵਗੈਰਾ ਵੀ ਕਰਨੀ ਹੈ ਜਾਂ ਫਿਰ ਇੱਥੇ ਆ ਕੇ ਤੁਰੇ ਹੀ ਪੈਣਾ? ਆਨਲਾਈਨ ਰਜਿਸਟ੍ਰੇਸ਼ਨ ਵੀ ਸੀਗੀ ਜੀ, ਬਹੁਤ ਸਾਰੇ ਸਾਡੇ ਭਾਈਚਾਰੇ ਨੇ ਰਜਿਸਟ੍ਰੇਸ਼ਨ ਕਰਤੀ ਆ, ਪਰ ਵਾਕ ਦੇ ਲਈ ਕਿਉਂਕਿ ਬਹੁਤੀ ਜ਼ਿਆਦਾ ਕੋਈ ਡੇਂਜਰਸ ਐਕਟੀਵਿਟੀ ਨਹੀਂ ਕਰਨੀ, ਤੁਰਨਾ ਹੀ ਆ, ਸੋ ਅਸੀਂ ਉਹ ਸੰਡੇ ਤੱਕ ਵੈਸੇ ਵੀ ਓਪਨ ਹੈਗੀ ਆ ਤੇ ਉਦਣ ਆ ਕੇ ਵੀ ਰਜਿਸਟਰ ਕਰਕੇ ਤੁਰ ਸਕਦੇ ਆ, ਤੇ ਉਹਦੇ ਲਈ ਨਹੀਂ ਜਿਹੜਾ ਹੈਗਾ ਕੋਈ ਅਸੀਂ ਐਪਲੀਕੇਸ਼ਨ ਕੋਈ ਕਲੋਜ਼ ਨਹੀਂ ਕੀਤੀ, ਓਪਨ ਆ ਉਹ ਤੇ ਉਹਦੀ ਤਿਆਰੀ ਪੂਰੀ ਆ ਜੀ। ਤੇ ਨਾਲ ਤੁਹਾਡਾ ਤੁਹਾਡੀ ਸ਼ਾਪ ਜਿਹੜੀ ਹੈ ਜੀ, ਉੱਥੇ ਇੱਕ ਦਿਨ ਦੇਖ ਕੇ ਆਇਆ ਮੈਂ, ਕਿੱਥੇ ਮੂਵ ਕਰਤੀ ਤੁਸੀਂ ਹੁਣ? ਯਾਰਕ ਸੈਂਟਰ ਚ ਹੈ ਨੀ? ਇੱਕ ਦਿਨ ਅਸੀਂ ਕੁਛ ਟੀ ਸ਼ਰਟ ਬਣਾਉਣੀ ਸਾਡੀ ਸ਼ੁਰੂਆਤ ਦੇ ਭਲਾ ਫਾਊਂਡੇਸ਼ਨ ਲਈ, ਤੁਸੀਂ ਕਿੱਥੇ ਹੋ ਹੁਣ? ਇਹ ਜੀ ਕੋਵਿਡ ਨੇ ਬਹੁਤ ਸਾਰੇ ਬਿਜ਼ਨਸਾਂ ਨੂੰ, ਬਹੁਤ ਸਾਰੀਆਂ ਜ਼ਿੰਦਗੀਆਂ ਨੂੰ ਪ੍ਰਭਾਵਿਤ ਕੀਤਾ ਜੀ, ਸੋ ਸਾਡੇ ਬਿਜ਼ਨਸ ਤੇ ਵੀ ਕੋਵਿਡ ਦਾ ਕਹਿਰ ਵਰਤਿਆ ਜੀ, ਕਿਉਂਕਿ 18 ਮਾਰਚ ਜਦੋਂ ਪਿਛਲੇ ਸਾਲ ਦੀ ਆਈ, ਅਸੀਂ ਤਾਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਜਿਹੜੀ ਵਿਸਾਖੀ ਆਉਣ ਵਾਲੀ ਸੀਗੀ ਉਹਦੀਆਂ ਤਿਆਰੀਆਂ ਕਰ ਰਹੇ ਸੀਗੇ ਜੀ, ਪਰ ਆਲ ਆਫ ਸਡਨ ਜਿਹੜਾ ਲੋਕਡਾਊਨ ਲੱਗਾ 18 ਮਾਰਚ ਨੂੰ ਜੀ, ਉਦੋਂ ਬਾਅਦ ਚਲੋ ਕਿਤੇ ਕਿਰਾਏ ਤੇ ਪਾਣੀ ਫਿਰ ਗਿਆ, ਚਲੋ ਬਾਕੀ ਤੰਦਰੁਸਤੀ ਚਾਹੀਦੀ ਆ। ਅਸੀਂ ਫਿਰ ਜਿਹੜੇ ਆਪਰੇਸ਼ਨ ਆਪਣੇ ਬੰਦ ਕਰਤੇ ਸੀਗੇ, ਤੇ ਉਦੋਂ ਬਾਅਦ ਜਦੋਂ ਰੀਅਲਾਈਜ਼ ਕੀਤਾ ਵੀ ਤਾਂ ਅਨਸਰਟਨਟੀ ਹੋ ਗਈ, ਤਾਂ ਪਤਾ ਹੀ ਕੁਛ ਨੀ ਕਦੋਂ ਮੁੜ ਕੇ ਦੁਬਾਰਾ ਜਿਹੜੇ ਈਵੈਂਟ ਹੋਣੇ ਆ ਤੇ ਕਦੋਂ ਅਸੀਂ ਜਿਹੜੇ, ਕਿਉਂਕਿ ਸਾਡਾ ਬਿਜ਼ਨਸ ਡਿਪੈਂਡ ਹੀ ਬਾਹਰਲੇ ਆਊਟਡੋਰ ਈਵੈਂਟ ਤੇ ਕਰਦਾ ਸੀ, ਸੋ ਉਦੋਂ ਬਾਅਦ ਜੀ ਫਿਰ ਅਸੀਂ ਬੰਦ ਕਰਕੇ 53 ਫੁੱਟ ਟ੍ਰੇਲਰ ਚ ਲਾਤਾ ਜੀ ਸਾਰਾ ਸਟੋਰ, ਤੇ ਪਾਰਕ ਕਰਤਾ ਉਹਦੇ ਆਪ, ਕਿਉਂਕਿ ਪਤਾ ਨਹੀਂ ਸੀ ਮੂਹਰੇ ਪਲੈਨ ਦਾ, ਤੇ ਆਪ ਮੈਂ ਟਰੱਕ ਤੇ ਚੜ ਗਿਆ ਜੀ, ਮੈਂ ਐਲਏ ਨੂੰ ਟਰੱਕ ਚਲਾਇਆ ਫਿਰ ਮਾਰਚ ਤੋਂ ਲੈ ਕੇ ਤਕਰੀਬਨ ਅਗਸਤ ਤੱਕ ਜੀ। ਅੱਛਾ ਜੀ। ਉਹ ਫਿਰ ਉਹ ਟਰੱਕ ਚਲਾਉਂਦੇ ਚਲਾਉਂਦੇ ਜੀ ਸਾਡੇ ਬਹੁਤ ਹੀ ਖਾਸ ਭਾਈਵੰਦ ਜਿਨ੍ਹਾਂ ਦਾ ਮੈਂ ਟਰੱਕ ਚਲਾਇਆ ਸੀ ਐਸ ਟੀ ਟਰਾਂਸਪੋਰਟ ਤੋਂ, ਦੀਪ ਸੰਘੇੜਾ ਜੀ, ਸੋ ਉਹਨਾਂ ਨੇ ਜਿਹੜੀ ਬਿਲਡਿੰਗ ਨਵੀਂ ਬਣੀ ਸੀ ਉੱਥੇ ਆਪਣਾ ਕਾਮਰਸ ਖਰੀਦਿਆ ਸੀ, ਉਹ ਮੈਨੂੰ ਫਿਰ ਲਿਆ ਕੇ ਉਹਨਾਂ ਨੇ ਜੀ ਇੱਥੇ ਜਿਹੜੀ ਪ੍ਰੋਪਰਟੀ ਸੀਗੀ ਇਹ ਬਾਏ ਕਰਵਾਈ, ਤੇ ਇੱਥੇ ਦੁਬਾਰਾ ਅਸੀਂ ਦਾ ਸਟੋਰ ਉਹ ਲਾਸਟ ਈਅਰ ਕਹਿ ਲਓ ਬਈ ਸਤੰਬਰ ਚ ਜਾ ਕੇ ਦੁਬਾਰਾ ਸ਼ੁਰੂ ਕੀਤਾ ਜੀ। ਇਹ ਹੈਗਾ ਜੀ 152A Street ਆ ਜੀ, ਤੇ 66 Avenue ਆ ਗੁਰਦੁਆਰੇ ਸਾਹਿਬ ਤੋਂ ਸ਼ੁਰੂ ਕਰਤਾ। ਹਾਂਜੀ ਹਾਂਜੀ। ਅੱਛਾ ਜੀ, ਹੁਣ ਤਾਂ ਫਿਰ ਬਾਹਰਲੇ ਬੰਨੇ ਚਲੇ ਗਏ 152 ਤੇ ਜੀ ਜੀ। ਤੇ ਹੋਰ ਚੰਦਵੀਰ ਸਾਹਿਬ, ਅਖੀਰ ਚ ਕੋਈ ਗੱਲ ਰਹਿ ਗਈ ਹੋਵੇ ਪੁੱਛਣ ਵਾਲੀ ਤਾਂ ਪਲੀਜ਼ ਦੱਸੋ ਜੀ। ਮੈਂ ਭਾਈਚਾਰੇ ਸਾਰੇ ਦੱਸਣਾ ਚਾਹੁੰਦਾ, ਚਲੋ ਵਿੱਚ ਆਪਣੀਆਂ ਹੋਰ ਗੱਲਾਂ ਵੀ ਹੋ ਗਈਆਂ, ਪਰ ਮੇਨ ਜਿਹੜਾ ਅੱਜ ਦਾ ਫੋਕਸ ਸਾਡਾ ਸੀਗਾ ਜੀ, ਉਹ ਗੁਰੂ ਨਾਨਕ ਦੇਵ ਕਿਚਨ ਦੀ ਜਿਹੜੀ ਇਹ ਫੰਡਰੇਜ਼ਰ ਵਾਕ ਔਰ ਰਾਈਡ ਹੋ ਰਹੀ ਹੈ ਜੀ, ਸੋ ਸਾਈਕਲਿੰਗ ਲਾ ਤਾਂ ਸਾਰੇ ਕਹਿ ਲਓ ਪੂਰੀਆਂ ਅਸਾਮੀਆਂ ਭਰ ਗਈਆਂ ਜੀ, ਇੱਕ ਕਿਸਮ ਦਾ ਕਹਿ ਲਓ, ਤੇ ਵਾਕ ਲਈ ਸਾਰੇ ਮੇਰੇ ਸੁਣਨ ਵਾਲੇ ਭੈਣ ਭਰਾ ਮਾਤਾ ਬਜ਼ੁਰਗ ਸਾਰੇ ਉਹ ਅਗਲੇ ਸੰਡੇ ਸਵੇਰੇ 9 ਵਜੇ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਪਹੁੰਚਣ ਪਾਰਕਿੰਗ ਲਾਟ ਚ, ਉੱਥੇ ਆ ਕੇ ਉਹ ਰਜਿਸਟਰ ਕਰਕੇ ਵਾਕ ਚ ਹਿੱਸਾ ਲੈ ਸਕਦੇ ਆ, ਤੇ ਵੱਡੀ ਗੱਲ ਹੈਗੀ ਆ ਜੀ ਕਿਉਂਕਿ ਇਹ ਫੰਡਰੇਜ਼ਰ ਆ, ਸੋ ਡੋਨੇਸ਼ਨ ਚਾਹੀਦੀਆਂ ਗੁਰਨਾਨਕ ਦੇਵ ਕਿਚਨ ਲਈ, ਸੋ GNFK.org ਤੇ ਜਾ ਕੇ ਆਨਲਾਈਨ ਡੋਨੇਸ਼ਨਾਂ ਦੇ ਸਕਦੇ ਆ, ਤੇ ਜਿਨ੍ਹਾਂ ਨੇ ਲਾਈਵ ਲੋਕੇਸ਼ਨ ਆਪਣੀ ਡੋਨੇਸ਼ਨ ਦੇਣੀ ਆ ਉਹ ਸੰਡੇ ਨੂੰ ਸਾਰਾ ਦਿਨ ਉੱਥੇ, ਜਿਸ ਤਰ੍ਹਾਂ ਹੁਣੇ ਮੀਰੀ ਪੀਰੀ ਦਾ ਮਨਾ ਕੇ ਹਟੇ ਆ ਇਸ ਵੀਕਐਂਡ, ਸੋ ਪੂਰਾ ਦਿਨ ਜਿਹੜਾ ਆ ਉਹ ਵਾਕ ਵੀ ਚੱਲਦੇ ਰਹਿਣੇ ਆ, ਤੇ ਵੱਖ ਵੱਖ ਜਿਹੜੀ ਸਾਈਕਲ ਦੀ ਰਾਈਡ ਆ ਉੱਥੇ ਫਿਨਿਸ਼ ਹੁੰਦੀ ਰਹਿਣੀ ਆ ਕੇ, ਤੇ ਉੱਥੇ ਡੋਨੇਸ਼ਨ ਵੀ ਕਲੈਕਟ ਹੁੰਦੀਆਂ ਰਹਿਣੀਆਂ ਜੀ। ਆਪਣਾ ਨੰਬਰ ਵੀ ਸਾਮਰਜੀਤ ਸਿੰਘ ਜੀ ਦੇ ਕੇ ਜਾਇਓ ਜੀ ਜੀ ਜੀ। ਜੇ ਕੋਈ ਚਾਹੀਦੀ ਆ ਜੀ ਇਨਫੋਰਮੇਸ਼ਨ, ਸੋ 604-763-1500, ਸੋ ਸੌਖਾ ਜਿਹਾ ਨੰਬਰ ਇਧਰਲੇ ਪਾਸੇ ਲਾਇਆ ਜੀ ਆਪਾਂ, 604-763-1500 ਉਹ ਤੇ ਕਰਕੇ ਫੋਨ ਜਾਂ ਟੈਕਸਟ, ਕਿਉਂਕਿ ਹੁਣ ਇਹ 2-3 ਦਿਨ ਬਹੁਤ ਬਿਜ਼ੀ ਰਹਿਣੇ ਸਾਡੇ,
ਉੱਥੋਂ ਹੋਰ ਇਨਫੋਰਮੇਸ਼ਨ ਵੀ ਲੈ ਸਕਦੇ ਹਾਂ। ਤੇ ਸਭ ਤੋਂ ਵਧੀਆ ਚੀਜ਼ ਹੈਗੀ ਜੀ gnfk.org ਤੇ ਜਾ ਕੇ ਉੱਥੇ ਜਿਹੜਾ ਬਾਈਕ ਰਾਈਡ ਦੀ ਐਪ ਜੋ ਦੱਬਦੇ ਹਾਂ ਤਾਂ ਉੱਥੇ ਸਾਰੇ ਰਾਈਡ ਦਾ ਸਾਰੇ ਵਾਕ ਦੀ ਜਿਹੜੀ ਇਨਫੋਰਮੇਸ਼ਨ ਪਈ ਹੈ ਜੀ ਉੱਥੋਂ ਵੀ ਲੈ ਸਕਦੇ ਜੀ। ਧੰਨਵਾਦ ਜੀ ਬਹੁਤ ਬਹੁਤ ਤੇ ਸ਼ੁਭ ਸ਼ਾਮਾਂ। ਤੁਸੀਂ ਸਦਾ ਹੀ ਵਧੀਆ ਕੰਮਾਂ ਦੇ ਵਿੱਚ ਆਗੂ ਹੋ ਕੇ ਵਿਚਰਦੇ ਹੋ ਤੇ ਚੜ੍ਹਦੀ ਕਲਾ ਹੋਵੇ। ਧੰਨਵਾਦ ਚੰਵਰ ਸਾਹਿਬ। ਸਤਿ ਸ੍ਰੀ ਅਕਾਲ ਜੀ। ਸਾਬਰਜੀਤ ਸਿੰਘ ਢਣਵੜੇ ਤੋਂ ਜਿਨ੍ਹਾਂ ਨੇ ਤੁਸੀਂ ਦੇਖੋ ਬੰਦੇ ਭਾਈਚਾਰਾ ਸਾਨੂੰ ਗੁਰੂ ਨੇ ਕਿਰਪਾ ਕਿੰਨੀ ਦਿੱਤੀ ਵੀ ਐ ਨੀ ਹੈ ਵੀ ਚਲੋ ਹੁਣ ਇੱਥੇ ਸਪੋਰਟਸ ਨਾਲ ਜੁੜੇ ਹੋਏ ਸੀ ਤੇ ਉਹ ਵੀ ਬੜਾ ਸਰਵਾਈਵਿੰਗ ਵਾਲਾ ਇੱਕ ਬਿਜ਼ਨਸ ਹੈ ਸਦਾ ਸਾਰਾ ਸਾਲ ਇਵੈਂਟ ਨਹੀਂ ਚੱਲਦੇ ਪਰ ਹੁਣ ਭਾਈਚਾਰਾ ਵਧੀਆ ਜਿਹੜਾ ਚੱਲ ਪਿਆ ਤੇ ਉਹ ਬਿਜ਼ਨਸ ਬੰਦ ਕਰਕੇ ਦੁਬਾਰਾ ਟਰੱਕ ਚਲਾਉਣਾ ਹੈ ਕਮਾਲ ਹੋ ਤੇ ਦੁਬਾਰਾ ਫੇਰ ਸਿੱਧੇ ਪਾ ਲਈ ਮਤਲਬ ਅੰਦਰਲਾ ਬ੍ਰੇਕ ਦੱਬ ਕੇ ਜਦ ਮੈਸੀ ਮੋੜਦੇ ਨੇ ਫਿਰ ਐ ਹੀ ਮੋੜਦੇ ਹੋਰਾ ਵੀ ਪਰਵਾਹ ਨਹੀਂ ਚੱਲ ਫਿਰ ਇੱਧਰ ਨੂੰ ਚੱਲਦੇ ਆ ਖੜੇ ਖੜੇ ਜਿਵੇਂ ਉੱਥੇ ਖੜੇ ਹੁੰਦੇ ਆ ਕੀ ਕਰਦੇ ਆ ਕੁਛ ਨੀ ਕਰਦੇ ਦਰਾਹੇ ਚੱਲੀਏ ਮੈਂ ਚਲੇ ਚੱਲਦੇ ਆ ਬਹਿ ਫਿਰ ਕਹਿੰਦਾ ਚੱਲ ਦਰਾਹੇ ਗਏ ਅਗਲਾ ਕਹਿੰਦਾ ਚਾਹ ਪੀ ਲਈਏ ਭੋਰਾ ਪੀ ਲਾ ਉਹ ਕਹਿੰਦਾ ਹਾਂ ਫੁੱਫੜ ਯਾਰ ਢਿੱਲਾ ਦੀ ਉਹਦੀ ਖਬਰ ਲੈ ਆਉਂਦੇ ਕਹਿ ਕਿੱਥੇ ਆ CMC ਨੂੰ ਮਿਸ ਬਰਾਊਨ ਬਹੁਤ ਕਹਿੰਦੇ ਮਿਸ ਬਰਾਊਨ ਉੱਥੇ ਜਾਇਆ ਉਹਨੇ ਚੱਲ ਜਾਉਂਦੇ ਆ ਇਹੋ ਹੀ ਆ ਬਸ ਇਹ ਬਾਬੇ ਨਾਨਕ ਦੀ ਕੌਮ ਆ ਇਹ ਚੜ੍ਹਦੀ ਕਲਾ ਚ ਇਸ ਤਰ੍ਹਾਂ ਹੀ ਰਹਿਣੀ ਹੈ ਇਹਨੂੰ ਮਕਾਨ ਮੁਕਾਉਣ ਵਾਲੇ ਮੁੱਕ ਗਏ ਤੇ ਜੜੀ ਤੇਲ ਦੇਣ ਵਾਲੇ ਵੀ ਇੱਥੇ ਦਿਨ ਰਾਤ ਲੱਗੇ ਹੋਏ ਨੇ ਪਰ ਇਹਨੇ ਚੜ੍ਹਦੀ ਕਲਾ ਚ ਜਾਣਾ ਤੇਲ ਤੂਲ ਵਾਲੇ ਬੜੇ ਆਏ ਇੱਥੇ ਬੜੇ ਚੁੱਲ ਗਏ ਪਰ ਇਹ ਕੌਮ ਇਉਂ ਹੀ ਰਹਿੰਦੀ ਹੈ ਬਾਰਾਂ ਵੱਜ ਕੇ 53 ਮਿੰਟ ਹੋਇਆ ਜੀ ਸਾਹਿਬ ਅਮ੍ਰਿਤਪਾਲ ਸਿੰਘ ਲਾਈਨ ਨੰਬਰ 2 ਹੈਲੋ ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਵੀਰ ਜੀ ਹਾਂਜੀ ਆਪਣਾ ਗਿੱਲ ਸਾਹਿਬ ਆਪਾਂ ਜਿਹੜੀ ਤੁਹਾਨੂੰ ਨੋਟਿਸ ਚ ਆਈ ਹੋਣੀ ਆ ਗੱਲ ਜਿਹੜੀ ਆਪਣੇ 2 ਦਿਨ ਪਹਿਲਾਂ ਪਾਰਕ ਦੇ ਵਿੱਚ ਘਟਨਾ ਵਾਪਰੀ ਆ ਰੇਸਿਜ਼ਮ ਜਿਹਦੀ ਆਪਣੇ ਮਾਤਾ ਤੇ ਬੱਚਿਆਂ ਨਾਲ ਜੀ ਆਪਾਂ ਉਹਦੇ ਬਾਰੇ ਕਰਨੀ ਸੀਗੀ ਜੀ ਗੱਲ ਤੁਸੀਂ ਛੁੱਟੀਆਂ ਤੇ ਗਏ ਸੀ ਕੱਲ ਵੀ ਨੀ ਤੁਸੀਂ ਕਰੀ ਹੈਗੀ ਕੱਲ ਤੇ ਕੱਲ ਆਪਣੇ ਰੈਲੀ ਹੋਈ ਸੀ ਉੱਥੇ ਗਏ ਸੀਗੇ ਤੇ ਆਪਣੇ ਮਸਾਂ 200 ਤੋਂ 250 ਜਾਣਾ ਹੀ ਉੱਥੇ ਇਕੱਠਾ ਹੋਇਆ ਸਾਨੇ ਬੱਚਿਆਂ ਤੇ ਅੱਛਾ ਬਾਈ ਜੀ ਮੈਂ ਹੈ ਨੀ ਸੀ ਇੱਥੇ ਮੈਨੂੰ ਮਾੜਾ ਜਿਹਾ ਦੱਸਿਓ ਵੀ ਐਗਜੈਕਟਲੀ ਹੋਇਆ ਕੀ ਹੈ ਗੱਲ ਤਾਂ ਚੱਲ ਰਹੀ ਸੀ ਸਾਡੇ ਰਾਈਡਰ ਵੀ ਆਏ ਸੀ ਪਰ ਮੈਂ ਥੋੜਾ ਜਿਹਾ ਭੱਜ ਨਾ 5-4 ਦਿਨ ਘਰੋਂ ਬਾਹਰ ਰਹਿਣ ਕਰਕੇ ਉਹ ਕੰਮ ਕਾਰ ਇੱਧਰ ਉੱਧਰ ਹੋਏ ਹੋਏ ਸੀ ਮੈਂ ਸੂਤ ਕਰਦਾ ਫਿਰਦਾ ਸੀ ਤੇ ਮੇਰੇ ਗੱਲ ਨੀ ਦਿਮਾਗ ਚ ਆਈ ਹੋਇਆ ਕੀ ਸੀ ਅਸਲ ਉਹ ਜੀ ਪਹਿਲਾਂ ਤਾਂ ਗੱਲ ਕਰ ਰਹੇ ਸੀਗੇ ਵੀ ਆਪਣੇ ਜਿਹੜਾ ਗੋਰਾ ਵਾ CBC ਨਿਊਜ਼ ਤੇ ਉਹਨੇ ਇੰਟਰਵਿਊ ਦਿੱਤੀ ਆ ਉੱਥੇ ਜਾ ਕੇ ਉਹ ਗੁੱਡ ਬਣ ਗਿਆ ਰਾਈਟ ਕਹਿੰਦਾ ਵੀ ਉੱਥੇ ਉਹ ਲਿਟਰ ਕਰ ਰਹੇ ਸੀ ਮੈਂ ਗੈਰ ਸਵਾਏ ਬੋਲਿਆ ਰਾਈਟ ਪਰ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ ਮੀਡੀਆ ਚ ਗੱਲ ਚਲੀ ਗਈ ਤੇ ਉਹਨਾਂ ਨੇ ਫਿਰ ਸੌਰੀ ਫੀਲ ਕੀਤੀ ਆ ਬਟ ਜੇ ਆਪਾਂ ਕਹਿੰਦੇ ਆ ਸੌਰੀ ਫੀਲ ਕਰਨ ਨਾਲ ਕੋਈ ਸਹੀ ਨਹੀਂ ਹੁੰਦੀ ਗੱਲ ਰਾਈਟ ਪਹਿਲਾਂ ਤੁਸੀਂ ਗੋਲੀ ਮਾਰ ਦੋ ਬੰਦੇ ਦੇ ਮੁੜ ਕੇ ਕਹਿ ਦੋ ਵੀ ਸੌਰੀ ਹੋਊਗੀ ਰਾਈਟ ਗੱਲਬਾਤ ਜਦੋਂ ਲੋਕਾਂ ਦਾ ਪ੍ਰੈਸ਼ਰ ਬਣਿਆ ਬਟ ਜਿਹੜੀ ਗੱਲਬਾਤ ਆਪਣੇ ਪੁਲਿਸ ਵਾਲੇ ਵੀ ਸੀਗੇ ਜੀ ਉੱਥੇ ਜਿਹੜੇ ਸਰਜੈਂਟ ਸੀਗੇ ਉਹਨਾਂ ਨਾਲ ਗੱਲ ਹੋਈ ਆ ਆਪਣੇ ਉੱਥੇ ਗੋਰਾ ਪੁਲਿਸ ਵਾਲਾ ਪਹਿਲਾਂ ਆਇਆ ਸੀ ਪਰ ਆਪਣੀਆਂ ਬੀਬੀਆਂ ਨੂੰ ਉੱਥੇ ਸਮਝ ਨਹੀਂ ਆਈ ਉਹਦੀ ਗੱਲਬਾਤ ਉਹ ਬੰਦਾ ਚਲਿਆ ਗਿਆ ਮੁੜ ਕੇ ਗੱਲਬਾਤ ਕਰਕੇ ਤੇ ਉਹ ਛੁੱਟੀਆਂ ਤੇ ਚਲਿਆ ਗਿਆ ਤੇ ਹੁਣ ਜਿਹੜੀ ਮੇਨ ਗੱਲ ਕੱਲ੍ਹ ਨਿਕਲ ਕੇ ਆਈ ਹੈ ਜੀ ਉਹ ਕਹਿੰਦੇ ਵੀ ਉੱਥੇ ਉਹਨਾਂ ਨੇ ਫਾਈਟ ਹੋਈ ਆਪਸ ਵਿੱਚ ਕੋਈ ਉਹਨਾਂ ਦੇ ਕੁੱਤੇ ਕਰਤੇ ਸੀ ਪਰ ਉਹ ਆਪਣੀਆਂ ਬੇਬਿਆਂ ਨੂੰ ਗਾਲਾਂ ਕੱਢਣ ਲੱਗ ਗਿਆ ਜਵਾਕਾਂ ਨੂੰ ਗੋਰਾ ਤੇ ਗੋਰੀ ਤੇ ਉਹਨੇ ਮੁੜ ਕੇ ਗੁੱਸੇ ਵਿੱਚ ਆ ਕੇ ਉੱਥੇ ਗਾਰਬੇਜ ਕੈਨ ਪਿਆ ਸੀਗਾ ਉਹਦੇ ਵਿੱਚ ਜ਼ੋਰ ਦੀ ਉਹਨੇ ਆਪਣੀਆਂ ਬੀਬਿਆਂ ਵੱਲ ਲੱਤ ਮਾਰੀ ਤੇ ਉਹਦੇ ਵਿੱਚੋਂ ਗਾਰਬੇਜ ਨਿਕਲ ਕੇ ਕੋਈ ਲਿਕਵਿਡ ਸੀਗਾ ਤੇ ਆਪਣੀਆਂ ਬਜ਼ੁਰਗ ਮਾਤਾਵਾਂ ਤੇ ਪੈ ਗਿਆ ਜੀ ਉੱਥੇ। ਅੱਛਾ ਯੂਅਰ ਕੰਟਰੀ ਰਾਈਟ ਵੀ ਜੇ ਤੁਸੀਂ ਇੱਥੇ ਦੁਬਾਰਾ ਦੇਖੀਆਂ ਪਾਰਕ ਦੇ ਵਿੱਚ ਤਾਂ ਤੁਹਾਡੇ ਤੇ ਦੁਬਾਰਾ ਹੋਰ ਕੋਈ ਅਸਾਲਟ ਕਰਾਂਗੇ ਜਾਂ ਤੁਹਾਡੇ ਤੇ ਵੀ ਗਾਰਬੇਜ ਸੁੱਟਾਂਗੇ ਰਾਈਟ ਤੇ ਆਪਾਂ ਉਹਦਾ ਤੁਹਾਡੇ ਪ੍ਰਤੀਕਰਮ ਜਾਣਨਾ ਚਾਹੁੰਦੇ ਹਾਂ ਜੀ ਵੀ ਤੁਸੀਂ ਇੱਥੇ ਸ਼ੋਅ ਕਰੋ ਤੇ ਦੁਨੀਆ ਤੁਹਾਡੀ ਗੱਲ ਸੁਣਦੀ ਆ ਵੀ ਲੋਕ ਅਵੇਅਰ ਹੋਣ ਪਰ ਮੈਨੂੰ ਲੱਗਦਾ ਨਹੀਂ ਹੈਗਾ ਵੀ ਲੋਕਾਂ ਨੇ ਨਿਊਜ਼ ਨਾ ਸੁਣੀ ਹੋਵੇ ਖੁਦਾ ਇੰਨੇ ਚੈਨਲਾਂ ਤੇ ਗੱਲ ਚੱਲੀ ਆ ਫੇਸਬੁੱਕ ਤੇ ਮੈਂ ਟਿਕਟੌਕ ਤੇ ਪਾਈਆਂ ਵੀਡੀਓਆਂ ਪਰ ਉਹਨੇ ਲੋਕ ਗੈਦਰਿੰਗ ਹੋਈ ਨਹੀਂ ਹੈਗੀ ਜੀ ਜੇ ਕੋਈ ਮੇਲੇ ਮੂਲੇ ਹੁੰਦੇ ਆ ਲੋਕ ਆਪਣੇ ਉੱਥੇ ਭੱਜੇ ਫਰੀ ਜਾਂਦੇ ਰਾਈਟ ਬਿਨਾਂ ਗੱਲੋਂ ਨਾ ਕੋਈ ਸਟੂਡੈਂਟ ਆਇਆ ਨਾ ਕੋਈ ਟਰੱਕਾਂ ਵਾਲੀ ਕੋਈ ਕਮਿਊਨਿਟੀ ਇਕੱਠੀ ਨਹੀਂ ਹੋਈ ਇਹ ਸਰਪਾਲ ਸਿੰਘ ਜੀ ਗੱਲ ਦੇਖੋ ਇੱਕ ਮੰਨਣੀ ਪਊ ਕਹਾਣੀ ਜਿਹੜੀ ਨਾ ਇੱਕ ਪਾਸੇ ਨੂੰ ਭਾਈਚਾਰਾ ਜਿਹੜੀ ਗੱਲ ਤੇ ਹੋਇਆ ਹੋਇਆ ਜਿਹੜੀਆਂ ਗੈਦਰਿੰਗ ਦੇ ਇਕੱਠਾਂ ਦੀ ਗੱਲ ਹੋ ਰਹਾ ਜਦ ਇਹ ਜੇ ਤੁਸੀਂ ਗਿਣਤੀ ਵੀ ਦੇਖਦੇ ਹੋ ਕਿਸੇ ਕੰਮ ਚ ਗਿਣਤੀ 5-4 ਸੌ ਦੀ ਯੂਨਾਈਟਿਡ ਟਰੱਕਰ ਐਸੋਸੀਏਸ਼ਨ ਵਾਲੇ ਵਿਚਾਰੇ ਲੱਗੇ ਹੋਏ ਨੇ ਕੋਈ ਮੀਡੀਆ ਉਹਨਾਂ ਨੂੰ ਕਵਰ ਨਹੀਂ ਕਰਦਾ ਕੋਈ ਉਹਨਾਂ ਦੀ ਗੱਲ ਨਹੀਂ ਕਰਦਾ ਤੇ ਨੌਕਰੀ ਟੱਕੀ ਟਰੱਕ ਵੀ ਘਰ ਵੀ ਬੈਂਕ ਨੂੰ ਜਾਣ ਵਾਲੇ ਨੇ
ਤੇ ਕੁਛ ਕਿਸੇ ਪਾਸੇ ਨੀ, ਉਹਨਾਂ ਦਾ ਉਹਨਾਂ ਚ ਰਹਿ ਗਿਆ ਕੱਲੇ ਕੱਲੇ ਤੁਰੇ ਫਿਰਦੇ ਆ। ਕੱਲ ਇੱਥੇ ਰਾਈਵਾਲ ਵਾਲੇ ਸੀ ਉਹ ਕੱਲੇ ਰਹਿ ਗਏ, ਅਸੀਂ ਵੀ ਅਸੀਂ ਕੀ ਲੈਣਾ ਆਹ ਹੁਣ, ਮਤਲਬ ਜੇ ਕੱਲ ਨੂੰ ਕੋਈ ਨੁਕਸਾਨ ਹੋ ਗਿਆ ਤੁਹਾਨੂੰ ਪਤਾ ਇੱਕ ਵਾਰ। ਚਲੋ ਜਿਹੜੇ ਆਪਣੇ ਹੋਰ ਮੁੱਦੇ ਆ ਉਹ ਤਾਂ ਚਲੋ ਠੀਕ ਆ ਸਾਈਡ ਤੇ ਰਹਿ ਗਏ, ਪਰ ਇਹਦੇ ਵੇਲੇ ਤਾਂ ਆਪਣੇ ਹੁਣ ਤੁਹਾਨੂੰ ਵੀ ਪਤਾ 2 ਮਹੀਨੇ ਪਹਿਲਾਂ ਆਪਣੇ ਮੁਸਲਿਮ ਫੈਮਿਲੀ ਸੀ ਟੋਰਾਂਟੋ ਦੇ ਵਿੱਚ, ਉੱਥੇ ਗੋਲੀਆਂ ਮਾਰ ਕੇ ਮਾਰ ਦਿੱਤੀ, ਉਹ ਕੱਲਾ ਬੱਚਾ ਹੀ ਬਚਿਆ ਵਾ। ਤੇ ਆ 2 ਮਹੀਨਾ ਹਜੇ ਪਹਿਲਾਂ ਹੋਇਆ ਕਲੋਨੇ ਦੇ ਵਿੱਚ, ਆਪਣਾ ਪੰਜਾਬੀ ਸਰਦਾਰ ਮੁੰਡਾ ਸੀ ਸਿਕਿਉਰਿਟੀ ਤੇ ਆਪਣੇ ਉਹਦੇ ਵਿੱਚ, ਉੱਥੇ ਗੋਰੇ ਨੇ ਉਹਨੂੰ ਗਾਲਾਂ ਕੱਢੀਆਂ, ਰਾਈਟ ਵੀ ਗੋ ਬੈਕ ਯੂਅਰ ਕੰਟਰੀ ਯੂ ਆਰ ਆਰ ਸ਼ਿਟ ਪੀਪਲ, ਰਾਈਟ ਇਹੋ ਜਿਹੀਆਂ ਗੱਲਾਂ ਵੱਧਦੀਆਂ ਜਾ ਰਹੀਆਂ ਨੇ। ਪਰ ਜਿਵੇਂ ਹੁਣ ਆਪਣੇ ਬੱਚੇ ਆ ਜਿਹੜੇ ਇੱਥੇ ਦੇ ਬੋਰਨ ਆ, ਉਹਨਾਂ ਨੂੰ ਇਹ ਗੱਲਾਂ ਪਤਾ ਲੱਗਦੀਆਂ, ਆਪਾਂ ਕਹਿੰਦੇ ਆ ਵੀ ਕੈਨੇਡਾ ਆਪਣਾ ਕੰਟਰੀ ਆ, ਰਾਈਟ ਵੀ ਇਹ ਸਾਰਿਆਂ ਦਾ ਮਲਟੀਕਲਚਰਲ ਕੰਟਰੀ ਆ, ਪਰ ਜਦੋਂ ਇਹ ਸੁਣਦੇ ਆ ਵੀ ਇਹ ਤੁਹਾਡਾ ਕੰਟਰੀ ਨੀ ਵੀ ਤੁਸੀਂ ਆਪਦੇ ਇੰਡੀਆ ਗੋ ਬੈਕ ਜਾਓ, ਵੀ ਉਹਨਾਂ ਤੇ ਰਾਈਟ ਵੀ ਕੀ ਆਪਣਾ ਉਹਨਾਂ ਉਹ ਰਿਐਕਟ ਕਰਨਗੇ, ਰਾਈਟ ਗੱਲਾਂ ਬਾਤਾਂ ਵੀ ਇਹ ਚੀਜ਼ ਦੀ ਸੀਰੀਅਸ ਲੈਣਾ ਚਾਹੀਦਾ ਵੀ ਕੋਈ ਰੈਲੀ ਆਪਰੇਟ ਕਰੋ। ਪਰ ਆਪਾਂ ਹੋਰ ਕੋਈ ਛੋਟੇ ਟਾਊਨ ਚ ਗੱਲ ਹੋ ਜੇ ਤਾਂ ਵੱਖਰੀ ਗੱਲ ਆ, ਜਿੱਥੇ ਹੁਣ ਸਰੀ ਦੇ ਵਿੱਚ ਆਪਣਾ ਪੰਜਾਬੀਆਂ ਦਾ ਗਾੜਾ, ਰਾਈਟ ਇੱਥੇ ਹੀ ਆਪਣੀਆਂ ਬਜ਼ੁਰਗ ਮਾਤਾਵਾਂ ਦੀ ਬੇਇੱਜ਼ਤੀ ਹੋ ਗਈ ਤੇ ਜਵਾਕਾਂ ਲਈ ਆਪਾਂ ਨੇ ਫਿਰ ਲੱਖ ਲਾਣਤਾ ਜੀ ਇੱਥੇ। ਬਿਲਕੁਲ ਠੀਕ ਆ ਗੱਲ, ਐਡੀ ਵੱਡੀ ਕਮੇਟੀ ਦੇ ਵਿੱਚ ਪੁਲਿਸ ਵਾਲੇ ਆ, ਜਿਹੜੇ ਪੁਲਿਸ ਵਾਲੇ ਉੱਥੇ ਆਏ ਆ ਜੀ ਸਰਜੈਂਟ ਵਗੈਰਾ, ਉਹ ਆਪ ਕਹਿੰਦੇ ਆ ਕਿ ਕਹਿੰਦੇ ਸਾਨੂੰ ਪੁਲਿਸ ਦੇ ਵਿੱਚ ਵੀ ਅਸੀਂ ਹੈਗੇ ਆ ਤੇ ਸਾਨੂੰ ਸਾਡੇ ਨਾਲ ਵੀ ਇੱਥੇ ਰੇਸਿਜ਼ਮ ਹੁੰਦਾ, ਜੇ ਪੁਲਿਸ ਵਾਲਿਆਂ ਨਾਲ ਹੀ ਰੇਸਿਜ਼ਮ ਹੋਈ ਜਾਂਦਾ ਉਹ ਰਾਈਟ ਆਪਦਾ ਸਹਾਰੀ ਜਾਂਦੇ ਆ, ਫਿਰ ਤਾਂ ਲੱਖ ਲਾਣ ਤਾਂ ਫਿਰ ਇਹਦੇ ਨਾਲ ਉਹਦਾ ਜੋਬਾਂ ਛੱਡ ਕੇ ਘਰੇ ਬਹਿ ਜਾਓ, ਕੋਈ ਆਪਦਾ ਹੋਰ ਕੰਮ ਕਰ ਲਓ, ਰਾਈਟ ਜੇ ਪੁਲਿਸ ਵਾਲਿਆਂ ਨਾਲ ਵੀ ਰੇਸਿਜ਼ਮ ਹੁੰਦਾ ਉਹ ਕਹਿੰਦੇ ਸਾਡੇ ਨਾਲ ਤਾਂ ਆਪ ਕੇ ਜੋਬ ਤੇ। ਕੋਈ ਨਾ ਬਾਈ ਜੀ, ਇਹਦੇ ਤੇ ਆਪਾਂ ਗੱਲ ਕਰਦੇ ਆ, ਅੱਜ ਸਮਾਂ ਨਹੀਂ ਹੋਣਾ, ਕੱਲ ਨੂੰ ਮੈਂ ਇਸ ਤੇ ਫਿਰ ਗੱਲ ਕਰ। ਹਾਂਜੀ, ਟਾਕ ਸ਼ੋਅ ਕਰੋ ਜੀ, ਇਹ ਤੇ ਦੁਨੀਆ ਦਾ ਪ੍ਰਤੀਕਰਮ ਜਾਣੋ ਵੀ ਆਪਾਂ ਨੂੰ ਰੈਕਟ ਕਰਨਾ ਚਾਹੀਦਾ ਜਾਂ ਚੁੱਪ ਕਰਨਾ ਚਾਹੀਦਾ ਵੀ ਓਕੇ ਆ ਜਿਹੜਾ ਕੁਛ ਹੋ ਗਿਆ ਠੀਕ ਆ। ਬਿਲਕੁਲ ਬਾਈ ਜੀ, ਹਾਂਜੀ ਹਾਂਜੀ, ਧੰਨਵਾਦ, ਠੀਕ ਆ ਜੀ, ਓਕੇ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਅਮਿਤਪਾਲ ਸਿੰਘ ਜੀ, ਠੀਕ ਹੈ, ਧੰਨਵਾਦ ਬਹੁਤ ਬਹੁਤ, ਤੁਸੀਂ ਇਸ ਨੂੰ ਲਿਆਂਦਾ ਠੀਕ ਹੈ। ਕੱਲ ਇੱਕ ਜਿਹੜੀ ਹੋਈ ਸੀ ਆਪਣੀ ਰੈਲੀ ਹੋਈ ਸੀ, ਉਹ ਹੁਣ ਉਹਦੇ ਤੇ ਬੜੀਆਂ ਗੱਲਾਂ ਚੱਲਦੀਆਂ ਰਹੀਆਂ ਨੇ, ਕਈ ਟਾਕ ਸ਼ੋਅ ਮੈਂ ਸੁਣੇ ਨੇ, ਕਈ ਮਜ਼ਾਕ ਚ ਉਹਨੂੰ ਲੈਂਦੇ ਨੇ, ਕਈ ਹੱਸਦੇ ਨੇ, ਕਈ ਗੱਲਾਂ ਬਣਾਉਂਦੇ ਨੇ ਉਹਦੇ ਤੇ, ਕਿਉਂਕਿ ਕਈਆਂ ਨੂੰ ਤਾਂ ਸਭ ਕੁਝ ਰੁੜ ਜਾਏ, ਉਹਨਾਂ ਨੂੰ ਤਾਂ ਮਤਲਬ ਹੀ ਕੋਈ ਨੀ, ਉਹਨਾਂ ਨੂੰ ਤਾਂ ਕੌਮ ਭਾਈਚਾਰਾ ਅਜਾੜੇ ਵੱਲ ਨੂੰ ਜਾਵੇ, ਉਹ ਫਿਰ ਤਾੜੀਆਂ ਮਾਰਦੇ ਕਿਉਂਕਿ ਸੁੱਚਾ ਕਿਤੇ ਹੋਰ ਲੱਗੀਆਂ ਹੋਈਆਂ ਨੇ। ਇਹ ਦੇਖ ਲਓ ਵੀ ਛਕਣਾ ਵੀ ਇਹਦੇ ਚੋਂ ਹੀ ਹੈ, ਇਹਦੇ ਚ ਰੋਟੀ ਪਾਣੀ ਚਲਾਉਣਾ, ਇਹਦੇ ਸਿਰ ਤੇ ਹੀ ਸਾਹ ਲਵਾਉਣਾ ਨਾ ਉਹਦੇ ਨਾਲ, ਤੇ ਇਹਦੀ ਹੀ ਖੈਰ ਨੀ ਮੰਗਣੀ। ਤੁਸੀਂ ਦੇਖਿਓ ਸੁਣਿਓ, ਤੁਸੀਂ ਮਤਲਬ ਤਾੜੀਆਂ ਦੇਖਿਓ ਵੱਜਦੀ, ਤੇ ਹਰ ਗੱਲ ਨੂੰ ਪੁੱਠਾ ਗੇੜਾ ਦੇਣਾ ਵੀ ਨਹੀਂ ਇਹ ਐ ਨੀ ਸੀ ਐ। ਪਰ ਚਲੋ ਕਿਸੇ ਇੱਕ ਹੋਸਟ ਮੇਰੇ ਵਰਗੇ ਦੇ ਕਹਿਣ ਨਾਲ ਕੀ ਫਰਕ ਪੈਣਾ, ਪਰ ਭਾਈਚਾਰਾ ਤਾਂ ਸੋਚੇ ਵੀ ਸਾਡੇ ਨਾਲ ਕੀ ਹੋ ਰਿਹਾ, ਅਸੀਂ ਕੀ ਕਰਨਾ। ਇਹ ਜਿਹੜੀ ਗੱਲ ਉਹ ਕਹਿ ਕੇ ਗਏ ਨੇ ਸਾਹਿਬ ਅਮਿਤਪਾਲ ਸਿੰਘ ਹੋਣੀ, ਇਹਦੇ ਤੇ ਆਪਾਂ ਕੱਲ ਨੂੰ ਗੱਲ ਕਰਦੇ ਆ ਵੀ ਇਹਦੇ ਕਾਰਨ ਨਸਲਵਾਦ ਦੀ ਰੋਕਥਾਮ ਹੈ ਜਿਹੜੀ। ਹੁਣ ਲੰਡਨ ਦੇ ਵਿੱਚ ਤੁਰੇ ਜਾਂਦੇ ਬੰਦੇ ਜਿਹੜੇ ਨੇ ਆਪਣੇ, ਜਿਹੜੀ ਉਹ ਕਹਿ ਗਏ ਨੇ ਵੀ ਜਿੱਥੇ ਗੱਡੀ ਚੜਾਤੀ ਉਹ ਪਰਿਵਾਰ ਤੇ, ਸਿਰਫ ਉਹਨਾਂ ਨੇ ਕੱਪੜੇ ਹੀ ਪਾਏ ਹੋਏ ਸੀ, ਮਤਲਬ ਪਾਕਿਸਤਾਨ ਤੋਂ ਪਰਿਵਾਰ ਸੀ ਤੇ ਉਹਨਾਂ ਦੇ ਕੱਪੜੇ ਜਿਹੜੇ ਉੱਥੇ ਦੇ ਲਹਿੰਦੇ ਪੰਜਾਬ ਦੇ ਆਪਾਂ ਪਾਉਂਦੇ ਆ ਉਹ ਪਾਏ ਹੋਏ ਸੀ, ਜਵਾਕ ਰਹਿ ਗਿਆ ਇਕੱਲਾ। ਇਹ ਤਾਂ ਕਿਤੇ ਵੀ ਤੁਸੀਂ ਜਦ ਨੀ ਕਿੱਡੀ ਬਦਕਿਸਮਤੀ ਸੀ, ਜਿੱਦਣ ਭਾਈਚਾਰੇ ਦੇ ਇੱਥੇ ਜਦ ਹਲੇ ਥੋੜਾ ਹੀ ਸਮਾਂ ਹੋਇਆ ਸੀ ਤੇ ਉੱਪਰ ਬਹਿਣ ਤੇ ਥੱਲੇ ਬਹਿਣ ਦਾ ਰੌਲਾ ਪਾਈ ਬੈਠੇ ਚੌਧਰੀ ਆਪਣਾ ਆਪਣਾ ਜਗਾੜ ਬੰਨਣ ਲਈ, ਤੇ ਉਹ ਕੇਅਰ ਟੇਕਰ ਮਾਰ ਤਾਂ ਨਸਲਵਾਦੀਆਂ ਨੇ, ਤੇ ਲਾਗੇ ਇੱਕ ਦੂਜੇ ਵੱਲ ਉਂਗਲਾਂ ਕੱਢਣ, ਦੇਖੋ ਜੀ ਇਹ ਤਾਂ ਸਾਡਾ ਗੁਰਦੁਆਰਾ ਸੀ, ਇਹ ਤਾਂ ਜੀ ਫੈਡਰੇਸ਼ਨ ਵਾਲੇ ਮਾਰ ਗਏ, ਇਹ ਤਾਂ ਤੱਪੜਾਂ ਵਾਲੇ ਮਾਰ ਗਏ। ਐਡੀ ਐਡੀ ਬੇਸ਼ਰਮ ਤੇ ਬੇਹਿਆ ਸਾਡੇ ਚ ਆਈ ਹੋਈ ਸੀ ਭਾਈਚਾਰੇ ਚ, ਉਹ ਤੁਹਾਡਾ ਬੰਦਾ ਨਸਲਵਾਦੀ ਤੁਰੇ ਜਾਂਦੇ ਮਾਰ ਗਏ ਸਿਕਿਉਰਿਟੀ ਵਾਲਾ, ਤੇ ਤੁਸੀਂ ਉਂਗਲਾਂ ਇੱਕ ਦੂਜੇ ਤੇ ਕਰਦੇ, ਲੱਤ ਘੜੀਸ ਕੇ ਤੁਰੇ ਫਿਰਦੇ ਆ, ਜਦ ਅਸੀਂ ਗਹਿਣੇ ਕਰਕੇ ਆਪਣੀ ਜਿਹੜੀ ਅਕਲ ਵੀ ਆ ਤੇ ਨਾਲ ਇਹ ਰੂਹ ਗਹਿਣੇ ਆ, ਕਿੱਡੀ ਛੇਤੀ ਦਿੱਤੇ ਸੀ ਬਿਆਨ ਯਾਦ ਆ ਤੁਹਾਨੂੰ, ਸਿਰਫ ਆਪਣਾ ਸਾੜਾ ਰੌਲਾ ਤੁਹਾਡਾ, ਤੁਸੀਂ ਉੱਪਰ ਆ ਤੁਸੀਂ ਥੱਲੇ ਆ, ਤੁਹਾਡੀ ਹੈਂਕੜ ਆ ਤੇ ਭਾਈਚਾਰੇ ਦਾ ਕਰਕੇ ਰੱਖਿਆ ਸੱਤਿਆਂ ਦਾ 10 ਸਾਲ ਤੁਸੀਂ, ਹੁਣ ਸਾਰੇ ਟਿਕ ਕੇ ਵੀ ਬਹਿ ਗਏ, ਆਪਣਾ ਆਪਣਾ ਢਾਂਸ ਕਰ ਲਿਆ, ਹੁਣ ਕੋਈ ਕਦੇ ਕਹਿੰਦੇ ਜਿੱਥੇ ਮਰਜ਼ੀ ਬੈਠੇ ਰਹੋ, ਹੁਣ ਤੁਹਾਡੀ ਹੁਣ ਕੌਮ ਨੂੰ ਤੁਹਾਡੀ ਨੂੰ ਖਤਰਾ ਨਹੀਂ ਹੈ, ਜਦ ਖਤਰਾ ਸੀ
ਵੀ ਜੇ ਥੱਲੇ ਬਹਿ ਕੇ ਖਾ ਦੇਗਾ ਤਾਂ ਅਸਲ ਸਿੱਖ ਆ, ਜੇ ਕੁਰਸੀਆਂ ਤੇ ਬੈਠੇਗਾ ਤਾਂ ਸਿੱਖ ਨੀ ਤੂੰ। ਜੇ ਉਹ ਕਹਿੰਦੇ ਨੇ ਕੁਰਸੀਆਂ ਤੇ ਬੈਠਣਾ ਤਾਂ ਬਰਾਬਰਤਾ, ਤੱਪੜ ਤੇ ਬਰਾਬਰਤਾ ਹੈ, ਮਤਲਬ ਜਾਂ ਹੁਣ ਕਦੇ ਖਤਰਾ ਨੀ ਹੈ। ਜਦ ਖਤਰਾ ਉਹ 99 ਤੋਂ ਲੈ ਕੇ 2010-11 ਤੱਕ ਫਾਹੇ ਚ ਕੌਮ ਨੂੰ ਪਾ ਕੇ ਰੱਖਿਆ, ਮਿਲੀਅਨਸ ਆਫ ਡਾਲਰ ਵਕੀਲਾਂ ਨੂੰ ਦੇਤੇ, ਲਿਫਟ ਤੋਂ ਚੜ੍ਹਨਾ, ਪ੍ਰਗਟ ਹੋਣਾ, ਛੱਕ ਕੇ ਆਪਣਾ ਕੁਣਕਾ ਤੇ ਵਾਪਸ, ਖਤਮ। ਵੀਡੀਓ ਬਣਾਉਣੀ ਆ, ਕੋਈ ਗੱਲ ਕਰਨੀ ਮੀਟਿੰਗ ਚ, ਇੱਕ ਵੀਡੀਓ ਵਾਲਾ ਸ਼ਲੇਡਾ ਫਿਰਦਾ ਹੁੰਦਾ ਸੀ, ਉਹਨੇ ਨਚਾਰ ਵਾਂਗੂ ਕੈਮਰਾ ਚੱਕੀ ਫਿਰਨਾ, ਵੀਡੀਓ ਉਹ ਝਾਕਦਾ, ਉਹ ਬੋਲਦਾ, ਉਹ ਬੋਲਦਾ, ਮਤਲਬ ਤੁਸੀਂ ਕੀ ਕਰੋਗੇ ਕੀ ਤੁਸੀਂ। ਹੁਣ ਜਦ ਜਿੱਥੇ ਹਲੇ ਵੀ ਸਾਨੂੰ ਦੁੱਖ ਪੈਂਦਾ ਉੱਥੇ ਕਮਿਊਨਿਟੀ ਫੇਰ ਨੀ ਇਕੱਠੀ ਹੁੰਦੀ, ਗਿਣਤੀਆਂ ਨੇ, ਮਤਲਬ 2 ਲੱਖ ਕਹਿ ਲਓ, 3 ਲੱਖ ਕਹਿ ਲਓ, ਕੰਮ ਹੀ ਅਸਲ ਕਹਾਣੀ ਇਹ ਹੋ ਗਈ ਕਿ ਜ਼ਿੰਦਗੀ ਉਹ ਇੰਨੀ ਔਖੀ ਹੋ ਗਈ, ਸਾਹ ਹੀ ਹੈ ਨੀ ਕਿਸੇ ਕੋਲ। ਰੈਲੀ ਤੇ ਤਾਂ ਜਦ ਆਊ ਜੇ ਕੰਮ ਤੋਂ ਘਰੇ ਆਊਗਾ, ਕੰਮ ਤੇ ਘਰੇ ਜ਼ਿਆਦਾ ਆਉਣਾ, ਨਹਾਉਣਾ ਧੋਣਾ, ਜਾਨੂੰ ਰੈਲੀਆਂ ਰੂਲੀਆਂ ਕੀ, ਜਾਨੂੰ ਤਾਂ 11 ਵਜੇ ਹੁੰਦੇ ਰਾਤ ਨੂੰ, ਕਿਹੜਾ ਛੱਡ ਕੇ ਆਵੇ ਵਰਕਿੰਗ ਡੇ ਚ। ਵੀਕ ਡੇ ਚ ਇੱਕ ਦਿਨ ਹੁੰਦਾ, ਉਦਣ ਸਾਰਾ ਕੁਝ ਇਕੱਠਾ ਕਰਨਾ, ਥੋੜਾ ਬਹੁਤਾ ਆਪਣਾ ਸਰੀਰ ਸਾਫ ਸੂਫ ਕਰਨਾ, ਤੇ ਸੋਮਵਾਰ ਫੇਰ। ਰਾਜਨੀਤੀ ਬਾਰੇ ਅੱਖਾਂ ਬੰਦ ਕਰਕੇ ਜਿਹੜੇ ਨੇ ਟੀਕੇ ਲਾ ਕੇ ਆਉਣੇ ਨੇ ਵੀ ਹਾਂ ਫਲਾਣੇ ਨੇ ਮੇਰਾ ਆਹ ਕੀਤਾ ਸੀ, ਚੰਗੇ ਭਲੇ ਅਕਲ ਵਾਲੇ ਬੰਦੇ, ਮਤਲਬ ਉਸ ਕਰਕੇ ਆ ਜਿਹੜਾ ਪਿਛਲੇ 1 ਸਾਲ ਦੇ ਵਿੱਚ ਨਾ ਬਹੁਤ ਖੁਸ਼ ਹੋ ਕੇ ਲਏ ਨੇ ਪੈਸੇ ਧੇਲੇ, ਇਹ ਹੁਣ ਪਤਾ ਲੱਗੂਗਾ ਜਾਂ 2 ਸਾਲ ਨੂੰ ਨਾ ਚੈੱਕਾਂ ਦੇ ਵਿੱਚੋਂ ਕੱਟਣ ਲੱਗੇ ਬਈ ਇਹ ਤੁਹਾਡਾ ਕਰੋਨਾ ਟੈਕਸ ਹੈ, ਜਾਂ 4,000 ਪ੍ਰੋਪਰਟੀ ਟੈਕਸ 14,000-12,000 ਤੇ ਗਿਆ, ਜਦ ਪਤਾ ਲੱਗੂ 1 ਖਰਬ ਡਾਲਰ ਘਾਟੇ ਦੇ ਵੀ ਤੁਸੀਂ ਬੈਠੇ ਹੋ, ਕੈਨੇਡੀਅਨ ਟੈਕਸਪੇਅਰ ਫੈਡਰੇਸ਼ਨ ਰੌਲਾ ਪਾ ਰਹੀ ਹੈ, ਕੋਈ ਨੀ ਸੁਣ ਰਿਹਾ। 12 ਪੜ੍ਹਿਆ ਇੱਕ ਮਾਸਟਰ ਆ ਜਿਹੜਾ, ਉਹਨੂੰ ਦੇਸ਼ ਦੀ ਬਾਗਡੋਰ ਦਿੱਤੀ, ਉਹਦੇ ਤੋਂ ਭਾਰਦੇ ਕੀ ਉਹ ਹੱਸ ਕੇ ਦਿਖਾਈ ਜਾਂਦੇ, ਫੋਟੋ ਕਟਾਈ ਚੱਲੋ, ਸਾਊ ਹੋਣਾ ਕੋਈ ਕੁਆਲਿਟੀ ਹੈ? ਇਨਸਾਨ ਸਾਊ ਹੀ ਹੋਣਾ ਚਾਹੀਦਾ, ਇਮਾਨਦਾਰ ਹੋਣਾ ਕੁਆਲਿਟੀ ਹੈ, ਇਮਾਨਦਾਰ ਹੋਣਾ ਚਾਹੀਦਾ, ਸੱਚ ਬੋਲਣਾ ਕੁਆਲਿਟੀ ਹੈ, ਸੱਚ ਬੋਲਣਾ ਹੀ ਚਾਹੀਦਾ ਇਨਸਾਨ ਨੂੰ, ਮਤਲਬ ਸਿਰਫ ਤੇ ਸਿਰਫ ਇਹ ਨੀ ਵੀ ਸਾਡੀਆਂ ਵੋਟਾਂ ਨਾਲ ਬਣਿਆ, ਪਰ ਸਾਨੂੰ ਤਾਂ ਸੋਚਣਾ ਚਾਹੀਦਾ, ਤਾਂ ਅੱਖਾਂ ਮੀਚ ਕੇ ਤੁਰੇ ਹੋਏ। ਇਹ ਜਿਹਨਾਂ ਨੂੰ ਵਿਆਹ ਭੋਗ ਤੁਹਾਡੇ ਜਵਾਕਾਂ ਦੀਆਂ ਮਰਦੀਆਂ ਗੋਲੀਆਂ ਤੋਂ ਚੰਗੇ ਨੇ, ਉਦੋਂ ਤੁਸੀਂ ਕੀ ਭਾਲਦੇ ਹੋ ਬੰਦਿਆਂ ਤੋਂ? ਅਸੀਂ ਉਹਦੇ ਚ ਖੁਸ਼ ਹਾਂ ਬਸ, ਇਹ ਤਾਂ ਇੱਥੇ ਕੀ, ਇਹ ਤਾਂ ਬਿਜ਼ਨਸ ਕਲਾਸ ਦੀਆਂ ਟਿਕਟਾਂ ਦਿੰਦੇ ਵੀ ਪੰਜਾਬ ਵੀ ਸਾਡੇ ਵਿਆਹਾਂ ਚ ਆਓ ਤੇ ਉੱਥੇ ਰਹੋ, ਰਾਤ ਵੀ ਰਹੋ, ਆਲੇ ਦੁਆਲੇ ਲੋਕਾਂ ਨੂੰ ਦੱਸੀਏ 10 ਪਿੰਡਾਂ ਚ ਵੀ ਫਲਾਣਾ ਬੰਦਾ ਸਾਡੇ ਆਇਆ ਹੈ ਜੀ, ਫਲਾਣਾ MP ਆਇਆ, ਫਲਾਣਾ MLA ਆਇਆ, ਆਹ ਤਾਂ ਸਾਡੇ ਹਾਲ ਨੇ। ਤੇ ਇਸ ਕਮਿਊਨਿਟੀ ਚੋਂ ਫਿਰ ਅਸੀਂ ਕੀ, ਅਮਰਪਾਲ ਸਿੰਘ ਜੀ, ਕਿੱਥੇ ਇਕੱਠੇ ਹੋਲਾਂਗੇ ਅਸੀਂ ਤਾਂ? ਸਾਡੀ ਤਾਂ ਤਹਿਾਂ ਨੇ ਇਲਾਕੇ ਦੀਆਂ, ਧਾਰਮਿਕ ਕਿਹੜੇ ਗਰੁੱਪ ਚ ਅਸੀਂ ਆ, ਕਿਹੜੇ ਗੁਰਦੁਆਰੇ ਨਾਲ ਜੁੜਿਆ ਹੋਇਆ ਅਸੀਂ, ਕਿਹੜੇ ਕਲੱਬ ਨਾਲ ਜੁੜਿਆ, ਤਾਂ ਬਹੁਤ ਕੁਛ ਹੈ। ਪਰ ਜਦ ਕਮਿਊਨਿਟੀ ਨੂੰ ਜਿਹੜੀ ਕੋਈ ਇਸ਼ੂ ਹੈ ਉਹ ਰਲ ਕੇ ਹੀ ਤੁਹਾਨੂੰ ਠੀਕ ਕਰਨਾ ਪੈਣਾ, ਨਹੀਂ ਹੋਣਾ ਨੀ ਤੁਹਾਡਾ ਠੀਕ, ਤੇ ਸੁਨੇਹਾ ਦੇਣਾ ਫਰਜ਼ ਹੈ, ਬਾਕੀ ਮਰਜ਼ੀ ਤੁਹਾਡੀ ਹੈ ਵੀ ਕੀ ਕੀ ਕਹਾਣੀ ਕਰਨੀ। ਰਾਮਸੂ ਪਣਖੀ ਜੀ ਦੀ ਕਹਾਣੀ ਸੁਣਨ ਤੋਂ ਪਹਿਲਾਂ ਇੱਕ ਕਾਲਰ ਵੇਟ ਕਰਦੇ ਆ, ਚਰਨ ਸਿੱਧੂ ਜੀ ਲਾਈਨ ਨੰਬਰ 5। ਧੰਨਵਾਦ, ਤੇ ਪ੍ਰੋਗਰਾਮ ਤੋਂ ਕਹਾਣੀ ਤੋਂ ਬਾਅਦ ਕਰ ਲਿਓ। ਤੇ ਗੈਰੀ ਕੁਲਾਰ ਹੋਣੀ ਨਿੱਘੇ ਦੋਸਤ, ਛੋਟੇ ਭਾਈ ਨੇ, ਜਨਮਦਿਨ ਹੈ ਗੈਰੀ ਕੁਲਾਰ ਦਾ, ਤੇ ਬਹੁਤ ਬਹੁਤ ਵਧਾਈਆਂ। ਗਾਇਕ ਕਰਨੌਜਲਾ ਇਸ ਬਰਥਡੇ ਸੈਲੀਬ੍ਰੇਸ਼ਨ ਤੇ ਕੋਲ ਪਹੁੰਚਿਆ ਹੋਇਆ, ਤੇ ਕਰਨੌਜਲਾ ਜਿੱਥੇ ਵਧੀਆ ਮੁੰਡਾ ਗਾਉਂਦਾ, ਸਾਊ ਹੈ, ਡਾਊਨ ਟੂ ਅਰਥ ਹੈ, ਤੇ ਛੇਤੀ ਉਹਨਾਂ ਗੱਲਬਾਤ ਵੀ ਕਰਾਂਗੇ। ਯਾਦ ਹੈ ਸੰਦੀਪ ਰਿਹਾਨ ਜਿਹੜਾ ਪ੍ਰਮੋਟਰ ਹੈ ਕਰਨੌਜਲੇ ਦਾ ਮੁੰਡਾ, ਸੀਜੇ ਮੱਲੀ ਨੂੰ ਪਹਿਲਾਂ ਪ੍ਰਮੋਟ ਕਰਦਾ ਸੀ YMCA ਚ, ਸੰਦੀਪ ਆਉਂਦਾ ਹੁੰਦਾ ਤਾਂ ਉਹਨੇ ਸਦਾ ਹੀ ਕਹਿਣਾ ਬਾਈ ਜੀ ਗੀਤ ਸੁਣਾ ਦਿਓ ਸੀਜੇ ਮੱਲੀ ਦਾ, ਤੇ ਬਸ ਗੱਲ ਕਿਤੇ ਫਿੱਟ ਬਹਿ ਜਾਂਦੀ ਹੈ ਤੇ ਫਿਰ ਬੱਲੇ ਬੱਲੇ ਹੋ ਜਾਂਦੀ ਹੈ। ਕਰਨੌਜਲਾ ਤੇ ਸੰਦੀਪ ਰਿਹਾਨ ਦੀ ਜੋੜੀ ਸਿਰੇ ਲੱਗ ਗਈ, ਤੇ ਗੱਲ ਚੜ੍ਹਾਈ ਦੀ ਨੀ ਹੈ, ਪੈਸੇ ਧੇਲੇ ਦੀ ਗੱਲ ਨੀ ਹੈ, ਗੱਲ ਬੰਦਾ ਨਿਓ ਕੇ ਰਹਿਣਾ ਚਾਹੀਦਾ, ਬਸ ਧਰਤੀ ਦੇ ਨਾਲ ਰਹਿਣਾ ਚਾਹੀਦਾ, ਉਸਨੂੰ ਮਾਣ ਹੀ ਮਿਲਦਾ ਫਿਰ। ਤੇ ਜ਼ਿੰਦਗੀ ਤੁਹਾਡੇ ਲਈ ਕੀ ਲਿਖੀ ਬੈਠੀ ਹੈ
ਇਹ ਤੁਹਾਨੂੰ ਨੀ ਪਤਾ, ਅੱਜ ਨਹੀਂ ਪਤਾ ਕੱਲ ਨੂੰ ਸਾਲ ਨੂੰ ਤੁਹਾਡੀ ਜ਼ਿੰਦਗੀ ਚ ਕੀ ਹੈ। ਟਫ ਟਾਈਮ ਜ਼ਿੰਦਗੀ ਦੇ ਵਿੱਚ ਕਈ ਵਾਰ ਬੰਦਾ ਦੇਖਦਾ, ਪਰ ਅੱਜ ਸਿਖਰਾਂ ਤੇ ਗੱਲ ਗਈ। ਨੌਜਲੇ ਨੇ ਕਦੇ ਨੀ ਸੋਚਿਆ ਹੋਣਾ ਬਈ ਇੱਥੇ ਗੱਲ ਅੱਜ ਖਿੜਦੀ ਹੈ। ਗਾਉਣ ਵਾਲੇ ਬਹੁਤ ਨੇ ਲੋਕ ਦੁਨੀਆਂ ਚ, ਪਰ ਮੁਕੱਦਰਾਂ ਦੀਆਂ ਖੇਡਾਂ ਤੇ ਗੱਲ ਚੜ ਜਾਂਦੀ ਹੈ। ਐਵੇਂ ਸੰਦੀਪ ਰਿਹਾਨ ਹੁਣੀ ਮੁੰਡਾ ਜਦ ਪ੍ਰਮੋਟਰ ਬਣਨ ਲਈ ਪੈਸੇ ਖਰਚ ਰਿਹਾ ਸੀ, ਸੀਜ਼ੇ ਮੱਲੀ ਮੁੰਡੇ ਤੇ ਪੰਜਾਬ, ਉਹਨੂੰ ਨੀ ਸੀ ਪਤਾ ਕਿੱਥੇ ਜੋੜੀ ਬਣਨੀ ਹੈ ਜਾ ਕੇ। ਤੇ ਸ਼ੁਰੂ ਦੇ ਦਿਨਾਂ ਦੇ ਵਿੱਚ ਜਦ ਤੁਹਾਡੀ ਟਫ ਟਾਈਮ ਹੁੰਦਾ, ਤੁਸੀਂ ਸਦਾ ਕਹਿੰਦੇ ਹੋ ਜਦ ਵੀ ਬਾਈ ਐਮ ਸੀ ਮਿਲਣਾ, ਬਾਈ ਜੀ ਭਾਜੀ ਲਾ ਦਿਓ ਗੀਤ ਉਹਦਾ, ਇਹ ਆਹ ਹੋ ਗਿਆ ਆਹ ਹੋ ਗਿਆ, ਤੇ ਹੁਣ ਸਿਰੇ ਲੱਗ ਗਈ ਗੱਲ। ਤੇ ਇਸੇ ਤਰ੍ਹਾਂ ਹੀ ਭਾਈਚਾਰੇ ਦੇ ਵਿੱਚ ਵੀ ਜਦ ਤੁਹਾਡੇ ਕੋਲ ਤਕੜੇ ਹੁੰਦੇ ਹੋ ਪੈਸੇ ਧੇਲੇ ਚ, ਕਮਿਊਨਿਟੀ ਵੱਲ ਵੀ ਵੇਖੋ, ਕਿਸੇ ਵੀ ਤਰੀਕੇ ਨਾਲ ਲੋੜਵੰਦਾਂ ਦੀ ਮਦਦ ਕਰੋ। ਆਪਣਾ ਔਖਾ ਸਮਾਂ ਯਾਦ ਰੱਖੋ ਵੀ ਮੈਂ ਕੀ ਸਾਂ। ਇਸੇ ਤਰ੍ਹਾਂ ਹੀ ਆਹ ਕਹੀਦਾ ਜਦ ਰੇਡੀਓ, ਅਸੀਂ ਜਿਹੜੇ ਅਸੀਂ ਹੋਸਟਾਂ ਨੂੰ ਬੜਾ ਪਿਆਰ ਕਰਦੇ ਹੋ, ਸਾਨੂੰ ਮਾਣ ਦਿੰਦੇ ਹੋ, ਸਾਡਾ ਫਰਜ਼ ਹੈ ਕਿ ਤੁਹਾਡੇ ਭਲੇ ਲਈ ਇੱਕ ਡਾਹ ਕੇ ਖੜੀ, ਅਸੀਂ ਹੋਕਾ ਦਈਏ ਠੋਕ ਕੇ ਸੱਚ ਦਾ, ਫਿਰ ਜਿੱਧਰ ਜਾਂਦੀ ਹੈ ਜਾਵੇ ਇੱਕ ਵਾਰ, ਪਰ ਗੱਲ ਸਹੀ ਕਰੀਏ, ਆਪਣਿਆਂ ਦੇ ਲਈ ਕਰੀਏ, ਮਨੁੱਖਤਾ ਲਈ ਕਰੀਏ। ਇਹ ਨਾ ਹੋਵੇ ਵੀ ਸਾਡੀਆਂ ਸੱਚਾਂ ਕੋਈ ਨੱਪਦਾ, ਆਥਣ ਦੇ ਚਾਰ ਸਰੂਰ ਦੇ ਲਈ ਤੇ ਜਾਂ ਗੱਲਾਂ ਲਈ ਤੇ ਜਾਂ ਸਾਡੀ ਪੰਜਾਬ ਚ ਯਾਰੀ ਤੇ ਦਿੱਲੀ ਏਅਰਪੋਰਟ ਤੇ ਯਾਰੀ, ਉਹਦੇ ਲਈ ਅਸੀਂ ਤੁਰੇ ਫਿਰੀਏ ਵਿਕਦੇ ਫਿਰੀ, ਇਹ ਨੀ ਕਹਾਣੀ ਚਾਹੀਦੀ। ਡਿਊਟੀ ਕਰਨੀ ਹੈ, ਜਿਹੜਾ ਤੁਸੀਂ ਦੱਸਣਾ ਕਿ ਮੈਂ ਵਧੀਆ ਇਨਸਾਨ ਆ, ਵਧੀਆ ਇਨਸਾਨ ਨੂੰ ਕਹਿਣ ਦੀ ਲੋੜ ਨੀ, ਮੈਂ ਵਧੀਆ ਇਨਸਾਨ ਆ ਲੋਕ ਕਹਿੰਦੇ। ਤੇ ਜੇ ਦੇਖਿਆ ਜਾਵੇ ਇਹ ਸਾਰਾ ਕੁਛ ਢਾਂਚਾ ਜਿਹੜਾ ਦਿਨ ਰਾਤ ਚੱਲਦਾ ਤੁਹਾਡੇ ਲਈ, ਪੰਜ ਸੱਤ ਸਾਡੇ ਆ ਰੇਡੀਓ ਨੇ, ਉਹਨੂੰ ਚਲਾਉਂਦਾ ਕੌਣ ਆ? ਭਾਈਚਾਰਾ। ਤੇ ਭਾਈਚਾਰੇ ਦੀ ਵੀ ਅਕਾਉਂਟੇਬਿਲਟੀ ਆ, ਜਿਵੇਂ ਤੁਹਾਡੇ ਕੋਈ ਬਰਾਬਰ ਨੀ ਖੜਦਾ ਨਾ ਤੁਹਾਡੀ ਢਾਕ ਤੇ, ਫਿਰ ਠੋਕਿਆ ਵੀ ਕਰੋ ਤੁਸੀਂ, ਜਾਂ ਛੱਡ ਦਿੰਦੇ ਹੋ ਚੰਗੇ ਵੀ ਵਧੀਆ ਨੇ, ਮਾੜੇ ਵੀ ਵਧੀਆ ਨੇ, ਤੂੰ ਵੀ ਚੰਗਾ ਉਹ ਵੀ ਚੰਗਾ, ਫਿਰ ਨੀ ਹਰਦਾ ਹੁੰਦਾ। ਰੱਸਾ ਚੰਬੜ ਦੀ ਆਦਤ ਜਦ ਤੱਕ ਬਥਾੜ ਤੇ ਪੁਰਾਣੀ ਨੀ ਪੈਂਦੀ ਕਿਤੇ ਹਰਦਾ ਕੋਈ? ਇਹ ਵੀ ਭਾਈਚਾਰੇ ਨੂੰ ਚਾਹੀਦਾ ਵੀ ਜਦ ਤੁਸੀਂ ਕਿਸੇ ਨੂੰ ਚਾੜਦੇ ਹੋ ਉਹਦੀ ਅਕਾਉਂਟੇਬਿਲਟੀ ਵੀ ਲਓ। ਇਹ ਖੁੱਲਾ ਨਾ ਛੱਡੋ, ਖੁੱਲਾ ਛੱਡਿਆ ਤਾਂ ਨਾ ਬੰਦਾ ਨਾ ਡੰਗਰ ਕੋਈ ਕੰਮ ਦਾ ਹੀ ਹੈ। ਰਾਮ ਸਰੂਪ ਅਣਖੀ ਜੀ ਦੀ ਕਹਾਣੀ, ਜਬਰਾ। ਜਬਰੇ ਦਾ ਪਿਓ ਜੁੱਤੀਆਂ ਸਿਉਣ ਦਾ ਕੰਮ ਕਰਦਾ। ਜਬਰੇ ਹੋਣੀ ਦੋ ਭਾਈ, ਛੋਟਾ ਫੌਜ ਚ ਭਰਤੀ ਹੋ ਗਿਆ, ਬੜੇ ਜਬਰੇ ਨੇ ਕੰਮ ਉੱਠ ਲਿਆ। ਤੇ ਗਰੀਬੀ ਸੀ ਘਰ ਚ, ਦੋ ਛੋਟੀਆਂ ਭੈਣਾਂ ਵਿਆਹੀਆਂ, ਤਾਂ ਪਿਓ ਮਰ ਗਿਆ, ਮਾਂ ਮਰ ਗਈ, ਤੇ ਕਰਜ਼ੇ ਚ ਜਬਰਾ ਚਲੇ ਗਏ। ਫੌਜੀ ਘਰ ਵਾਲੀ ਨੂੰ ਆਪਣੇ ਕੁਆਟਰਾਂ ਚ ਰਾਮਗੜ੍ਹ ਰਾਂਚੀ ਲੈ ਗਿਆ। ਤੇ ਜਦ ਉਹ ਮੁਰਦਾ ਉੱਚੀ ਅੱਡੀ ਦੇ ਸੈਂਡਲ ਪਾ ਕੇ ਲੱਕ ਨੂੰ ਮਰੋੜ ਕੇ ਵੀਹਾਂ ਚ ਜਦ ਉਗੇੜੇ ਦਿੰਦੀ, ਤੇ ਪਿੰਡ ਦੇ ਜੱਟ ਜਬਰਾ ਤਾਂ ਹੱਥਾਂ ਦੀਆਂ ਵਿਆਈਆਂ ਸਿੱਧੀਆਂ ਨਾ ਹੁੰਦੀਆਂ, ਤੇ ਉਹਦੇ ਛੋਟੇ ਭਾਈ ਨੂੰ ਸਰਦਾਰ ਸੁਰਜਣ ਸਿੰਘ ਪਿੰਡ ਦੇ ਰੰਮ ਦੀ ਖਾਤਰ ਕਹਿਣ ਲੱਗ ਗਏ। ਤੇ ਸੁਣਾ ਬਈ ਫੌਜੀ ਆ, ਸੁਣਾ ਬਈ ਹੌਲਦਾਰ ਆ, ਦਿਖਾ ਦੇਗਾ ਰੰਬ ਭੋਰਾ, ਰੰਬੇ ਹੀ ਕਹਿੰਦੇ। ਬਸ ਉਹ ਇੰਨੇ ਚ ਸੂਬੇਦਾਰ ਸਾਹਿਬ, ਸੂਬੇਦਾਰ ਮੇਜਰ ਕਹੋ ਮੈਨੂੰ, ਉਹਨੂੰ ਕਈ ਸੂਬੇਦਾਰ ਮੇਜਰ ਕਹਿ ਦਿੰਦੇ, ਦਰਵਾਜੇ ਬੈਠੇ ਕਈ ਕਹਿੰਦੇ ਉਹ ਮੇਜਰ ਬਣ ਗਿਆ ਉਹਦਾ ਬੜਾ। ਮੈਂ ਤੈਨੂੰ ਨੀ ਪਤਾ ਓਏ ਸੂਬੇਦਾਰ ਮੇਜਰ ਹੈ, ਉਹਦਾ ਕੀ ਫਰਕ ਹੈ, ਤੈਨੂੰ ਨੀ ਪਤਾ ਆਇਆ। ਚੱਲ ਛੱਡ ਯਾਰ, ਜਿਹੜਾ ਵੀ ਹੋਵੇ ਰੰਬ ਬਹੁਤ ਕਾਇਮ ਲਿਆ ਬਈ, ਜਮਾ ਹੀ ਮੈਲੇ ਵਰਗੀ ਸੀ, ਖੂਨ ਨੂੰ ਮੈਲਾ ਕਹਿੰਦੇ ਮਾਲ ਵਿੱਚ। ਤੇ ਪੀਂਦੇ ਗੱਲਾਂ ਬਾਤਾਂ ਕਰਦੇ, ਪਰ ਪਿੰਡੋਂ ਸੁਰਜਣ ਚਲੇ ਗਿਆ, ਹੁਣ ਵਿਹੜੇ ਚ ਵੀ ਨਾ ਆਉਂਦਾ, ਜਬਰਾ ਇਕੱਲਾ ਰਹਿ ਗਿਆ, ਜਬਰੇ ਦੀ ਘਰ ਵਾਲੀ ਰਹਿ ਗਈ। ਬਾਹਰ ਜੱਟਾਂ ਦੀ ਸੌਂ ਸੂ ਕੇ ਪਿੰਡ ਮੁੜ ਜਾਂਦਾ, ਜਬਰੇ ਨੂੰ ਮਿਲਣ ਵੀ ਜਾਂਦਾ। ਜਬਰੇ ਦੇ ਸੀਰ ਛੱਡ ਕੇ ਕੰਮ ਸਰੀਰ ਦਾ ਡਾਊਨ ਹੋ ਗਿਆ, ਸੜਕ ਤੇ ਬੇਲਦਾਰ ਲੱਗ ਗਿਆ, ਕੰਮ ਤਾਂ ਸਿਖਾਲਾ ਸੀ, ਆਮਦਨ ਜਬਰੇ ਦੀ ਘੱਟ ਗਈ। ਲੱਕੜ ਤਿੰਬੜ ਚਾਹੇ ਸੜਕ ਦਰਖਤਾਂ ਦੇ ਸੱਕ ਲਾ ਕੇ ਲੈ ਆਉਂਦਾ, ਪਰ ਘਰ ਦੇ ਖਰਚ ਹੋਰ ਹੋਏ ਸੀ। ਸੀਰ ਦਾ ਕੰਮ ਕਰਦਾ ਨੂੰ ਕੱਚ ਦਾਣਿਆਂ ਦੀਆਂ ਬੋਰੀਆਂ ਪਈਆਂ ਰਹਿੰਦੀਆਂ, ਹੱਥਣੀ ਵਰਗੀਆਂ ਦੋ ਮੱਝਾਂ ਹੁੰਦੀਆਂ, ਤੇ ਦੋ ਮਹੀਨੇ ਮਹੀਨਾ ਦੋ ਮਹੀਨਾ ਹੀ ਕਣਕ ਹੁਣ ਤਾਂ ਲੈ ਕੇ ਗੁਜ਼ਾਰਾ ਹੁੰਦਾ, ਬੋਰੀ ਆਉਂਦੀ ਆ ਮੁੱਕ ਜਾਂਦੀ ਆ। ਮੱਝ ਇੱਕ ਵਾਰ ਤਾਂ ਜਦ ਮੱਝਾਂ ਦੀਆਂ ਗੱਲਾਂ ਚੱਲੀਆਂ, ਵਿਹੜੇ ਜਿਹਦੇ ਮੱਝ ਹੁੰਦੀ ਉਹਦੇ ਵੱਲ ਕਹਿੰਦੇ ਤਕੜਾ ਬਈ, ਇਹ ਤਾਂ ਕਿਸੇ ਕੁਛ ਘਰਾਂ ਕੋਲੇ ਮੱਝਾਂ ਸੀ। ਬੂਟਾ ਹੋ ਗਿਆ ਜਬਰੇ ਦੇ, ਬੂਟਾ ਅਡਾਰ ਹੋ ਰਿਹਾ ਸੀ, ਖਾਂਦਾ ਪੀਂਦਾ ਕਦਾਲੀਆਂ ਮਾਰਦਾ, ਬਸ ਉਸ ਨੂੰ ਦੇਖ ਕੇ ਜਬਰਾ ਖੁਸ਼।
बूटा तां जबरे लई परलोकी दी माया सी, बूटा सूल सी जिहदे चन्न सारे घर नूं बूटे वल देख के गल करदी, पुत दे सहारे मां खिड़ी कपां गुहार, उहदे नाल तां जग च कोई नहीं, दोने मियां बीबी घरे बैठ के बूटे दीआं गल्लां करदे, बूटा तकड़ा हो रहा सी, हड्ड पैर खुले सी तकड़ा ती, हड्डां ते किन्ना मास सी, मूंह किन्ना भरिया सी, किन्ना चुस्ती फुर्तीला, मां बाप सुपने लब्भा छा पढ़ाया लै तू देख सही, भरिया लै ते तकड़ा लै, पर अली तकड़े की गल करती, वह बस जूले थले दिता लै तकड़ा हो लैण दे, सड़क ते किते बेलदार लवाऊ, रात नूं रोटी टुक दा कम मुका के मंजे ते पैंदे बूटा लाचड़ जांदा, कदे प्यो दे कदे मंजे ते, कदे मां दे मंजे ते, कदे रिकार्ड गाउण हुंदा मां नाल पिया हुंदा, प्यो दे मंजे ते जाण नूं जिद करदा, प्यो नाल हुंदा मां ते मंजे ते छाला मार, सुका सुका झिड़कदे वी इक रख जबरा कह रहा सी बूटा जवान हो जाए मेरे सारे काम सामभ लू, हुण तां सुख नाल खासा हो गया, मेरे नाल घर दा निक्का मोटा सारा धंधा करवा दिंदा, मखत्यारो कहिंदी अजे तां चौड़ करदा है, जद कम कर पिया फिर आना नहीं याद, हूं इन की पता कबीलदारी किन्नी आ, सानू देख ला क्यों फसया कड़िकी च, सारी उम्र सह नहीं आया, भूत नहीं भुली रही है, तेरी नाल तेजी तेरे नाल लंघ गई, एदी ए जानू हर किसी की एक नाल जिंदगी थोड़ा होंगी है, मेरे पुत ने तो ऐश करनी है, मुख्तियारो नाल पे बूटे बुकल जुट ऐश ऐश अपने घरे देख ली तेरे सामने आ, मामे ते जाऊ मामा करदा सरदारी, पिंड च सारे ओरी इज्जत मान करते ने, ला जटा तो ला बाणिया तो कम की कड़ा औख है, बस मंडिया देना ही तीन लै लिया झूटिया चार बेचतिया मामे ते लिजाऊ, चल मामे नु छड आपा साले दे खान जाना, तू किसे नु खुआ दिना, आपा की खुआना गरीबा ने, मैं तो ऊ गल करदा भी आपा ओरी सरदारी तो की लैना है, आपा आपदी गल करिए, मेरे मचदा भाई तो तू लै देख ला फिर उही गल ना, देख की संभाल के बोलिया कर मेरे भाई तू मचदा तू देख ताहा दी ताहा चढ़ी जांदी नासा ते मारू, बैठे बैठे दोने लड़के बूटा खिड़खिड़ करके हसया जब बूटा आ गया जबरे ने जफा पा लिया, तेरी बेबे बोलती नहीं हो मेरे नाल हुण, मुख्तियार बोली ना सुती भी नहीं सी, मैं कहा सुनदी है हां दस की है सुन नू, एक बूटे नू बकरी ना लै दीए, बकरी का की करना है, खेतां ते वट्टां ते चार लिया करू बकरी, मुंडिया नाल रला देंगे, होर तां वी जांदा ही है बाहर दा सियाणू हो जू, इत्थे तां जवाकां नाल मत्था मारदा सारा दिन, होर आपणा नहीं समान पूरा होणा, बकरी गुआ के आजू हाले की उम्र केड़ी है, हाले तो आपा अपना यह मेमना जहा हसी, तो फिर बूटे के उपर प्यार जफा पा, हूने खेती जान लगे फिर ही बल आऊ खेती के काम का, मंजे से प्या बोलिया उन्होंने बूटा सीरी लगता सी तकड़ा करके भेजा, खेती का बल आजू मैं दसा, हां मैं ये जवाक न जट्टा दे बस नहीं पाना, क्यों माड़ा काम आ, प्यो दादे ने किया सारी दुनिया करी, खेती का काम बहुत कायम है, जिन्ना चिर मैं खेती कर रहा सीर ते रहा दिल हफनी आ रही मझा रही ने, कणक दिया बोरिया धांका लगी रही ने, हम कणक मुकदी का नहीं पता लगता, जदे बुरा हाल हो जाता बेलदारी च मैं की खट लिया, शरीर मेरा काम नहीं करता ता बेलदारी से लग्या, उसे ला के लाल झंडी जी फिरी जाने, असी पैसा कोई नहीं मिलता, मैं कोई कम है नहाँ नहीं धोन नहीं सुरत नहीं देनी, अगले सारी उम्र नेरा ढोंदा, फिर हम दफ्तर च बिठाएगी इनू होर की करूंगा, यह मैं तो इनू पढ़ाना है, दस जमात पास करा नौकरी, जरा मामा भेदभाऊ जरा फस गया किसी कितने, सारी उम्र मौजा करू, हसन लग गई, हसन दी गल नहीं आप इन पढ़ावा, किन्ने मुंडे पढ़ते हैं अपने छपड़ी बेहड़े दे, कई तो दसवीं पास कर गए, कई किन्ने का सारे धक्के करते फिरते हैं, इनू भी नौकरी नहीं मिलनी, नहीं मिलू मिलजू नौकरी नहीं, इसका पढ़ाना है, प्राइमरी स्कूल च जब पढ़ लग्या बूटा गल ना मूहों कढ़न दिंदा, बूटा सवाल कढ़दा ते बुरे हाल कर दिंदा मास्टर नहीं आते, मास्टरियां कहदियां दिमाग काहदा है मुंडे दा, गल ना बोलन दा बूटा ठा दे के मोनीटर बूटा बनिया होया, नाल जिहड़े बेलदार काम करदे वो चोरियों लुक चक के वेचदे, बजरी दियां बोरियां भरा के चुकाउंदे, जबरे ने कदे इह काम ना कीता, नाल दे कहदे तू भी कर लिया कर साला भुखा मरदा, ना बई आपा नहीं आपा तो यह काम जमा ही गलत है, दगा च जाके लेखा देना ऐ पापा ने भागी होवे साबत नी चंकी हक की खानी है, मर फिर भुखा मर, मरन पिछों देखे सच की है झूठ की है, जब इतों तुर गया हूं तो औखा है,
ਆ ਭਰਾਵਾ ਉਹਦੇ ਨੀ ਆਪਾਂ ਜੰਮੇ ਅੱਧੀ ਤਾਂ ਲੰਘ ਗਈ ਅੱਧੀ ਰਹਿੰਦੀ ਆਪੇ ਰੱਬ ਦਊ ਇਹ ਨੀ ਕੰਮ ਕਰਨਾ ਉਹ ਦਿਨ ਤੇ ਆ ਦਿਨ ਜਦ ਕਣਕ ਖੇਤਾਂ ਚ ਪੱਕਣ ਤੇ ਆਈ ਹੁੰਦੀ ਤੇ ਡੰਗ ਪੂਰਾ ਕਰਨੇ ਜ਼ਿਮੀਦਾਰ ਫਸਲ ਦੀ ਨਿਕਲਦੀ ਪਰ ਹਰ ਸਾਲ ਘਟਦਾ ਗਿਆ ਕੰਮ ਔਖਾ ਹੁੰਦਾ ਗਿਆ ਇਸ ਵਾਰ ਕਣਕ ਮੁੱਕ ਗਈ ਕਰਮ ਸਿੰਘ ਦੇ ਕੋਠੇ ਰਾਮਗੜ੍ਹ ਤੋਂ 1.5 ਮੀਲ ਦੂਰ ਉਹਨਾਂ ਦਾ ਪੁਰਾਣਾ ਕਰਸੀ ਪਿੰਡ ਦੇ ਵਿੱਚ ਤੇ ਜਦ ਸੜਕ ਨਿਕਲੀ ਤਾਂ ਮੁਰੱਬੇਬੰਦੀ ਹੋ ਗਈ ਖੇਤਾਂ ਚ ਘਰ ਪਾ ਲਿਆ ਵੱਡਾ ਘਰ ਕਰਮ ਸਿੰਘ ਦਾ ਪਿੰਡਾਂ ਚ ਨੌ ਕਰਮ ਸਿੰਘ ਬਿਆਜੂ ਪਹਿਦਨ ਵੱਡੇ ਦਰਵਾਜੇ ਤੇ ਕਰਮ ਸਿੰਘ ਦਾ ਲੈਣ ਦੇਣ ਚੱਲਦਾ ਕਣਕ ਮੁੱਕੀ ਘਰੇ ਜਬਰਾ ਕਰਮ ਸਿੰਘ ਦੇ ਚਲੇ ਗਏ ਕਰਮ ਸਿੰਘ ਦੇ ਪਿੰਡ ਦੇ ਥੜੇ ਟੁੱਟੇ ਕਿਸਾਨਾਂ ਨੂੰ ਵੀ ਗਰਜ ਪੈਂਦੀ ਛੋਟੇ ਜ਼ਿਮੀਦਾਰ ਵੱਡੇ ਜ਼ਿਮੀਦਾਰ ਜਿੰਨੇ ਵੀ ਘਰ ਦੇ ਵੜਦੇ ਉਹ ਕਰਮ ਸਿੰਘ ਦੇ ਗੱਲ ਚਲੀ ਜਾਂਦੀ ਅੱਜ ਜਬਰਾ ਕਰਮ ਸਿੰਘ ਦੇ ਜਾਣ ਲੱਗ ਪਿਆ ਦੁਪਹਿਰ ਦਾ ਵੇਲਾ ਮੌਸਮ ਠੰਡ ਬਿਲਕੁਲ ਨੀ ਰਹਿ ਗਈ ਗਰਮੀ ਵੀ ਚੰਗੀ ਤਰ੍ਹਾਂ ਸ਼ੁਰੂ ਨਹੀਂ ਸੀ ਨਾ ਚੱਜਦੀ ਨਾਲ ਬੜਾ ਵਧੀਆ ਜਿਹਾ ਮੌਸਮ ਜਬਰਾ ਸੋਚਦਾ ਵੀ ਕਰਮ ਸਿੰਘ ਕੋਠਿਆਂ ਵਿੱਚ ਹੀ ਮਿਲ ਜਾਵੇ ਚੰਗਾ ਕਿਤੇ ਛੁੱਟੀ ਲਈ ਹੋਵੇ ਐਵੇਂ ਨਾ ਜਾਵੇ ਉਹਨੂੰ ਇਹ ਡਰ ਸੀ ਕਰਮ ਸਿੰਘ ਜਵਾਬ ਵੀ ਨਾ ਦੇ ਦੇਵੇ ਤੁਰਦਾ ਤੁਰਦਾ ਕਰਮ ਸਿੰਘ ਬਖਰੈਣ ਥੱਲੇ ਤਖ਼ਤ ਪੋਸ਼ ਤੇ ਬੈਠਾ ਗਰਨੇ ਕਰਦਾ ਜਬਰੇ ਨੇ ਕੋਠਿਆਂ ਵੱਲ ਡੰਡੀ ਨੂੰ ਜਬਰੇ ਨੂੰ ਆਉਂਦਿਆਂ ਦੇਖ ਕੇ ਕਰਮ ਸਿੰਘ ਨੂੰ ਪਤਾ ਲੱਗ ਗਿਆ ਵੀ ਅੱਜ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਕੀ ਕਰਨਾ ਉਹਦਾ ਜਬਰੇ ਨੇ ਗੱਲ ਜੀ ਤੋਰ ਨੂੰ ਦਰਵਾਜੇ ਚ ਵਿਹੜੇ ਚ ਆਖਿਆ ਕੁੱਤਾ ਤਾਂ ਨੀ ਕੋਈ ਬਾਬਾ ਕੁੱਤਾ ਜੇ ਹੋਊ ਤੈਨੂੰ ਵੱਢ ਵੀ ਲਊ ਫੇਰ ਕੀ ਆ ਤੁਰਿਆ ਜਮਾ ਕੋਲ ਆਖੇ ਜਬਰੇ ਨੇ ਫੇਰ ਸਤਿ ਸ੍ਰੀ ਅਕਾਲ ਦੁਆਰਾ ਸਤਿ ਸ੍ਰੀ ਅਕਾਲ ਕਰਨਾ ਕਰਦਾ ਰਿਹਾ ਕਰਮ ਸਿੰਘ ਨੇ ਸਤਿ ਸ੍ਰੀ ਅਕਾਲ ਦਾ ਜਵਾਬ ਨੀ ਇੱਧਰ ਕਿਵੇਂ ਫਿਰਦਾ ਤੂੰ ਬਸ ਬਾਬਾ ਤੇਰੇ ਕੋਲ ਆਇਆ ਸੀ ਮੇਰੇ ਕੋਲ ਪਹਿਲਾਂ ਤਾਂ ਨੀ ਕਰਿਆ ਕੋਈ ਗੱਲ ਹੋਣੀ ਹੈ ਗੱਲ ਤਾਂ ਹੈਗੀ ਗੱਲ ਹੀ ਦੱਸ ਦਿੰਦਾ ਖੜਾ ਕਿਉਂ ਆ ਬਹਿ ਜਾ ਉੱਥੇ ਲੱਕੜ ਦੇ ਮੁੱਢ ਤੇ ਜਾਂ ਇੱਟ ਲੈ ਲੈ ਡਬਲ ਇੱਟ ਤੇ ਜਬਰਾ ਬਹਿ ਗਿਆ ਹਾਂ ਹੁਣ ਦੱਸ ਦੱਸਣਾ ਕੀ ਹੈ ਬਾਬਾ ਦਾਣਾ ਨੀ ਘਰੇ ਇੱਕ ਵੀ ਖਾਣ ਨੂੰ ਬੋਰੀ ਨੀ ਕਣਕ ਦੀ ਦੇ ਔਖੀ ਸਵਾਲੀ ਕਣਕ ਆ ਹੋਰ ਮਖਿਆ ਬਾਬੇ ਕੋਲ ਚੱਲਦੇ ਆ ਉਹੀ ਪਾਊ ਪੱਲੇ ਖੈਰ ਕਣਕ ਐਡੀ ਛੇਤੀ ਮੁਕਾ ਲਈ ਇੱਕ ਤੂੰ ਇੱਕ ਤੇਰੀ ਤੀਵੀਂ ਦੋ ਚਾਰ ਜਵਾਕ ਹੋਣਗੇ ਜਵਾਕ ਤਾਂ ਇੱਕੋ ਹੀ ਆ ਬੂਟਾ ਮੁੰਡਾ 5-6 ਸਾਲ ਦਾ ਜੀ ਹਾਂ ਇਹੀ ਕਹਿਣਾ ਹੈ ਤਿੰਨਾਂ ਜੀਆਂ ਨੇ ਕਣਕ ਵੀ ਮੁਕਾ ਲਈ ਖਰਚ ਤਾਂ ਕੋਈ ਨੀ ਬਾਬਾ ਬਸ ਬਸ ਸੜਕ ਤੋਂ ਤਨਖਾਹ ਜਿਹੜੀ ਮਿਲਦੀ ਆ ਉਹਦੇ ਨਾਲ ਆਈ ਚਾਈ ਚੱਲਦੀ ਆ ਪੈਸੇ ਮਿਲਦੇ ਨੇ ਖੱਡੀ ਵੜ ਜਾਂਦੇ ਨੇ ਪਿਓ ਵੇਲੇ ਦੀ ਇਕੱਠੀ ਕਣਕ ਲਈ ਸੀ ਪਿੜਾਂ ਵੇਲੇ ਦੀ ਬਸ ਹੁਣ ਤਾਂ ਚੱਲ ਗਈ ਮੁੱਕ ਗਈ ਹੁਣ ਤੇ ਫਿਰੋਰੀ ਕੀ ਕਰਨੀ ਆ ਤੂੰ 2 ਮਹੀਨੇ ਵਾਸਤੇ ਮਨ ਕਣਕ ਨੀ ਮੁੱਕਦੀ ਮਹਿਕਮੇ ਦਾ ਕੀ ਪਤਾ ਬਾਬਾ ਤਨਖਾਹ ਕਦ ਆ ਜਾਵੇ ਬੋਰੀ ਬਿਨਾਂ ਨੀ ਸਰਦਾ ਤੂੰ ਬੋਰੀ ਦਾ ਕਰ ਬਾਬਾ ਹੀਲਾ ਚੰਗਾ ਐ ਕਹਿ ਕਰ ਲੈਨੇ ਆ ਕਰਨਾ ਰੋਕ ਕੇ ਕਰਮ ਸਿੰਘ ਉਹਦੇ ਵੱਲ ਚੱਕ ਗਿਆ ਤੂੰ ਔਖਾ ਨਾ ਹੋ ਔਖਾ ਸੌਖਾ ਇਉਂ ਕਰ ਹੋਰ ਕਰ ਇੱਕ ਕੰਮ 100 ਰੁਪਈਆ ਵੀ ਨਾਲ ਹੀ ਲੈ ਲੈ ਨਾਲ ਬੋਰੀ ਲੈ ਲੈ ਜਾਂ ਜੀ ਕਰੇ ਇਕੱਠੇ ਮੋੜ ਦੀ ਬਸ ਕਣਕ ਦੇ ਪੈਸੇ ਵੀ ਤੇ 100 ਵੀ ਜਬਰਾ ਫਿਕਰਾਂ ਚ ਪੈ ਗਿਆ ਉਹਨੇ ਕਿਹਾ ਵੀ ਇਹ ਕੀ ਗੱਲ ਮੈਂ ਤਾਂ ਕਣਕ ਲੈਣ ਆਇਆ ਸੀ ਚੱਲ ਕੋਈ ਨਾ ਜੇ 100 ਮਿਲ ਜੂ ਝੱਗਾ ਚੁੰਨੀ ਮੁਖਤਿਆਰ ਉਹਦਾ ਬਣਾ ਲਾਂਗੇ ਆਪਾਂ ਲੈ ਆਵਾਂਗੇ ਤਿਆਰੀ ਕਰ ਲਾਂਗੇ ਪਰ ਕੱਪੜਾ ਲੱਤਾ ਲੈ ਆਵਾਂਗੇ ਚੰਗਾ ਠੀਕ ਆ ਬਾਬਾ 100 ਵੀ ਦੇ ਦੇ ਚੰਗਾ ਫਿਰ ਦਿਨ ਸ਼ੇਰ ਦੇ ਨਾਲ ਆਊ ਮੈਂ ਪਿੰਡ ਚਰਨੀ ਬਾਣੀਏ ਦੀ ਦੁਕਾਨ ਤੇ ਲਿਖਤ ਕਰ ਲਾਂਗੇ ਨਹੀਂ ਮੈਂ ਲੈ ਆ ਚਰਨੇ ਦੀ ਹੱਟ ਤੋਂ ਹੀ ਬੋਰੀ ਚੁਕਾ ਦੇਣਾ ਤੈਨੂੰ ਬੋਰੀ ਦੀ ਕਿਹੜੀ ਗੱਲ ਹੈ ਕਣਕ ਦਾ ਆਮ ਭਾਅ 150 ਤੋਂ ਥੱਲੇ ਸੀ ਕਰਮ ਸਿੰਘ ਨੇ 225 ਲਿਖਤਾ ਕੁਇੰਟਲ ਦਾ 100 ਨਗਦ ਸਾਰੀ ਲਿਖਤ 300 ਰੁਪਈਏ ਦੀ ਹੋਊ 2 ਰੁਪਈਏ ਸੈਂਕੜੇ ਮਹੀਨੇ ਦਾ ਵਿਆਜ ਇਹ ਵੀ ਦੱਸਦਾ 6 ਮਹੀਨੇ ਪਹਿਲੇ ਵਿਆਜ ਉਦੋਂ ਤੋਂ ਵਿਆਜ ਦੀ ਗੱਲ ਚੱਲੂ 6 ਮਹੀਨੇ ਕੋਈ ਵਿਆਜ ਤਕ ਤਕ ਹੋ ਗਈ ਜਬਰਾ ਪਿੰਡ ਨੂੰ ਆ ਗਿਆ ਡੂੰਘੀ ਅੱਖ ਨੂੰ ਵੀ ਕਰਮ ਸਿੰਘ ਆ ਗਿਆ ਚਰਨ ਦੀ ਦੁਕਾਨ ਤੇ ਕਰਮ ਸਿੰਘ ਨੂੰ ਉਡੀਕਦਾ ਸੀ ਵਹੀ ਤੇ ਬੂਠਾ ਲੱਗ ਗਿਆ ਬੋਰੀ ਦੇ ਤੀ 100 ਦੇ ਅਪ੍ਰੈਲ ਦਾ ਮਹੀਨਾ ਚੜਿਆ ਸਕੂਲ ਚ ਮੁੰਡੇ ਕੁੜੀਆਂ ਦਾਖਲ ਹੋਣ ਲੱਗੇ ਬੂਟਾ ਵੀ ਪਹਿਲਾਂ ਦਾਖਲ ਹੋਣਾ ਸੀ ਬੱਲੇ ਬੱਲੇ ਕਰਾਈ ਪਈ ਤਾਂ ਬੂਟਾ ਸਕੂਲ ਚ ਬਹੁਤ ਪੜ੍ਹਦਾ ਬੂਟੇ ਦੀ ਭੈਣ ਜੀ ਸਵੇਰੇ ਨਵਾਂ ਸਬਕ ਪੜ੍ਹਾਉਂਦੇ ਤਾਂ ਖੜਾ ਹੋ ਕੇ ਯਾਦ ਕਰਨ ਲਈ ਕਹਿੰਦੇ ਖੜੇ ਰਹਿੰਦੇ ਬਾਕੀ ਤਾਂ ਜਵਾਕ ਬੂਟਾ ਠਾ ਯਾਦ ਕਰ ਦਿੰਦੇ ਬੂਟਾ 3 ਪਾਸ ਕਰ ਗਿਆ 3 ਸਾਲ ਹੋ ਗਏ ਰੁਪਈਆ 600 ਹੋ ਗਿਆ ਤੇ ਜਬਰੇ ਤੇ ਮੁੜਿਆ ਨਾ ਜੁਬਰੇ ਨੂੰ ਬੂਟੇ ਨੂੰ ਪੜ੍ਹਾਉਣ ਦਾ ਚਾਅ ਸੀ ਮੁਖਤਿਆਰੋ ਤਾਂ ਮੁਖਤਿਆਰੋ ਨੂੰ ਉਦੋਂ ਦੂਣਾ ਚਾਅ ਸੀ 3 ਸਾਲਾਂ ਚ ਪੈਸਾ ਨਾ ਮੋੜ ਹੋਇਆ ਤੇ ਰੁਪਈਆ ਜਦ 600 ਹੋ ਗਿਆ ਤੇ
ਜਦ ਵੀ ਕਿਤੇ ਪੂਰੇ ਕਰਮ ਸਿਉਂ ਮਿਲਦਾ। ਜਬਰ ਸਿਆਹ ਵਿਆਜ ਦੀ ਰਕਮ ਤਾਂ ਮੋੜਦਿਆ ਕਰ, ਅਸਲ ਰਕਮ ਜਦੋਂ ਹੋਈ ਉਦੋਂ ਤਾਰ ਦੀ, ਜਬਰਾ ਖੁਸੇ ਜਾਊਗਾ ਕਰ ਨੂੰ ਰਕਮ ਤਾਂ ਜਿੱਦਾਂ ਮੋੜੀ ਸਰਦਾਰ ਜੀ, ਹੁਣ ਕੱਠੀ ਉਹ ਮੋੜਾਂਗੇ, ਬਸ ਦੰਦਾ ਚ ਜੀਵਾ ਲਾ ਦੇਵਾਂਗੇ। ਉਹ ਬਹੁਤ ਕੋਸ਼ਿਸ਼ ਕਰਦਾ ਕਿ ਕਰਮ ਸਿਉਂ ਦਾ ਜਿਹੜੀ ਕੋਈ ਗੱਲ ਬਣੇ ਪਰ ਬਣਦੀ ਨਾ, ਪੈਸਾ ਟੁੱਟਦਾ ਗਿਆ। ਅਖੀਰ ਹਾੜੀ ਨੂੰ ਹਿਸਾਬ ਕਰਨ ਲਈ ਕਰਮ ਸਿੰਘ ਨੇ ਜਬਰ ਨੂੰ, ਜਬਰੇ ਨੂੰ ਚਰਨੀ ਦੀ ਹੱਟ ਤੇ ਬੁਲਾਇਆ। ਹਿਸਾਬ ਕਰਨ ਤੋਂ ਪਹਿਲਾਂ ਖੁਦ ਵੀ ਜਬਰੇ ਦੇ ਘਰ ਤੇ ਨਿਬੜ ਜਾਇਆ। ਜਦ ਵੀ ਗੱਲ ਚੱਲਦੀ ਕਰਮ ਸਿੰਘ ਨੂੰ ਤਾੜ ਕੇ, ਕਰਮ ਸਿੰਘ ਕਹਿੰਦਾ ਤਾਂ ਮੂਹਰੇ ਕਹਿੰਦਾ ਐਤਕੀ ਹਿਸਾਬ ਕਰ ਹੀ ਦੇਣਾ, ਨਿਬੇੜ ਦੇਣਾ ਸਰਦਾਰ ਜੀ ਤੇਰਾ। ਨਾ ਭਾਈ, ਐਤਕੀ ਹਿਸਾਬ ਤੁਹਾਨੂੰ ਕਰਨਾ ਪੈਣਾ, ਐਤਕੀ ਥੋੜਾ ਬਹੁਤਾ ਦਿਓ ਵੀ, ਨਾਲੇ ਹੱਥ ਪੱਲਾ ਝਾੜੋ। ਮੁਖਤਿਆਰੋ ਦੇਤੀ ਹਰ ਵਾਰੀ ਉਹਨਾਂ ਦੇ ਘਰੇ ਤੀਜੇ ਸੂਈ ਗਾਂ ਵੱਲ ਕਰਮ ਸਿੰਘ ਦੀ ਨਿਗਾਹ ਜਾਂਦੀ। ਗਾਂ ਜਿਹਦੇ ਮਗਰ 2 ਮਹੀਨੇ ਬੱਚਾ ਸੀ, ਤੁਰਦੀ ਫਿਰਦੀ ਅਵਾਰਾ ਬੱਚੀ ਜਬਰੇ ਨੇ ਘਰ ਲਿਆ ਬੰਨੀ, ਸੜਕ ਤੋਂ ਆਉਂਦਾ ਉਹਦੇ ਲਈ ਹਰਾ ਲਾਇਆ ਆਉਂਦਾ, ਤੇ ਮੁਖਤਿਆਰੋ ਕਿਤੇ ਤੂੜੀ ਦੀ ਪੰਡ ਲਿਆਉਂਦੀ, ਵੱਡੇ ਘਰ ਚ ਬੰਨੀ, ਇਹਦੀ ਬੱਛੀ ਘਰ ਚ ਬਹਿੰਦੀ ਸੀ। ਮੁਖਤਿਆਰੋ ਧੀਆਂ ਗੂ ਪਾਲੀ, 3 ਸੂਏ ਉਹਨੇ, ਉਹ ਉਹਨਾਂ ਦੇ ਘਰੇ ਸੂਈ, 3 ਵਾਰੇ ਬੱਚੇ ਤੇ ਕਰਮ ਵਾਲੀ ਗਊ ਸੀ। ਜਬਰਾ ਹੱਥ ਨੇ ਚਰਨੀ ਦੀ ਹੱਟ ਤੇ ਗਿਆ ਤਾਂ ਕਰਮ ਸਿਉਂ ਨੇ ਪਹਿਲਾਂ ਹਾਲ ਚਾਲ ਜਾ ਪੁੱਛਿਆ। ਜਬਰਾ ਦੇਹਲੀਆਂ ਤੋਂ ਬਾਹਰ ਹੀ ਪੈਰਾਂ ਭਰ ਬਹਿ ਗਿਆ। ਕਰਮ ਸਿੰਘ ਬਹੀ ਤੇ ਖੋਲਣ ਲੱਗਾ, ਚਰਨੀ ਨੇ ਜਬਰੇ ਨੂੰ ਦੇਹਲੀ ਦੇ ਅੰਦਰ ਆ ਕੇ ਬੈਠਣ ਲਈ ਕਿਹਾ। ਬਹੀ ਖੋਲ ਕੇ ਕਰਮ ਸਿੰਘ ਨੇ ਚਰਨੀ ਦੇ ਮੂਹਰੇ ਦੱਸਤੀ, ਲੈ ਬਈ ਸੇਠਾ ਪਹਿਲਾਂ ਹਿਸਾਬ ਦੱਸ ਦੇ, ਹੁਣ ਤਾਈ ਤਾਂ ਪੂਰਾ ਟੋਟਲ ਕਰ ਦੇ, ਨਾਲੇ ਇਹਨੂੰ ਸ਼ੱਕ ਨਾ ਰਹਿ ਜੇ। ਸ਼ੱਕ ਨੂੰ ਕੀ ਆ ਬਾਬਾ ਕਰਮ ਸਿਆ, ਜਿੰਨੇ ਬਣਦੇ ਠੀਕ ਹੈ, ਕੱਲੀ ਇੰਗ ਆ ਕੋਈ ਸਹਾਰਾ ਹੁੰਦਾ ਇੱਥੇ ਤਾਈ ਕਾਹਨੂੰ ਪਹੁੰਚਦੀ ਗੱਲ। ਹੋਰ ਵੀ ਭਾਈ ਸ਼ਾਬਾਸ਼ ਜਿਹੜੀ ਇੰਨੀ ਜਨਾਨ ਰੱਖੀ, ਥੋੜਾ ਚਿਰ ਹੋਰ ਲੰਘਾ ਦੋ, ਹੁਣ ਜਬਰਾ ਕਹਾਣੀ ਜੀ ਪਾਉਣ ਲੰਘਾ, ਲੰਘਣ ਦੀ ਖੁਸ਼ੀ ਨਾ ਭਾਈ ਸੋਚੀ। ਹੁਣ ਐਤਕੀ ਤਾਂ ਨਵੇੜ ਹੀ ਦੇ ਬਸ, ਆ ਹੁਣ ਸੇਠ ਸਾਹਿਬ ਕਰ ਦਿੰਦਾ ਸਾਹਿਬ, ਤੈਨੂੰ ਦੱਸ ਦਿੰਦੇ ਡੱਕੋ ਡਾਲ। ਐਤਕੀ ਤਾਂ ਕਿਵੇਂ ਨਾ ਕਿਵੇਂ ਔਖਾ ਸੌਖਾ ਹੋਣਾ, ਮੈਂ ਬਿਆਨਾ ਫੜੀ ਬੈਠਾ, ਭੂਏ ਦਾ ਸੌਦਾ ਹੋ ਗਿਆ, ਰਕਮ ਇਕੱਠੀ ਕਰਨੀ ਹੈ, ਨਹੀਂ ਤਾਂ ਐਵੇਂ ਕਹਿੰਦਾ ਤੈਨੂੰ ਕਹਿੰਦੇ ਨੀ ਸੀ ਅਸੀਂ। ਉਹਦੀ ਗੱਲ ਖਚਰੀ ਸੀ, ਜਬਰਾ ਸਮਝਦਾ ਸੀ ਖੈਰ ਉਹਦੀ ਰਕਮ ਤਾਂ ਦੇਣੀ ਸੀ, ਪਰ ਹੁਣ ਦੇਣੀ ਕਿੱਥੋਂ ਸੀ, ਪੈਂਦੀ ਸੱਤੇ ਹੀ। ਕਰਮ ਸਿੰਘ ਸਾਖੜੀ ਸੁਣਾ ਦੀ, ਲੈ ਬਈ ਸੁਣ ਲਾ ਮੇਰੀ ਇੱਕ ਗੱਲ, 100 ਹੱਥ ਰੱਸਾ ਸਿਰੇ ਤੇ, ਕਹਿੰਦੇ ਜਾਂ ਤਾਂ ਇਹ ਸਾਰੀ 600 ਦੀ ਰਕਮ 4 ਦਿਨਾਂ ਦੇ ਅੰਦਰ ਤਾਰ ਦੇ, ਨਹੀਂ ਤਾਂ ਫਿਰ 5 ਨੂੰ ਤੇਰੀ ਗਾਂ ਦਾ ਰੱਸਾ ਮੈਂ ਲੈ ਜਾਣਾ, ਬਸ ਗਾਂ ਤੇਰੀ 600 ਤੋਂ ਪੈਸਾ ਵੱਧ ਨੀ। ਆ ਬੈਠਾ ਚਰਨੀ ਮਤਲਬ ਸੇਠ। ਕਰਮ ਸਿੰਘ ਦੀਆਂ ਗੱਲਾਂ ਸੁਣ ਕੇ ਜਬਰੇ ਦੀਆਂ ਪਾਥਲੀਆਂ ਹਿੱਟ ਚੰਗਿਆਰੇ ਬਣ ਲੱਗੇ। ਗਾਂ ਉਹਨੇ ਧੀਆਂ ਨੂੰ ਪਾਲੀ ਸੀ, ਜਿਵੇਂ ਕਰਮ ਸਿੰਘ ਉਹਦੀ ਧੀ ਨੂੰ ਕੋ ਕਹਿਤਾ, ਇੱਕ ਗਾਂ ਤਾਂ ਉਹਨੇ ਘਰ ਦਾ ਬੰਨ ਸੀ, ਗਾਂ ਘਰ ਦਾ ਸ਼ਿੰਗਾਰ ਸੀ, ਸਾਰਾ ਦਿਨ ਦੁੱਧ ਵਾਫਰ ਰਹਿੰਦਾ, ਤੇ ਗਾਂ ਦੇ ਨਾਲ ਕੀ ਸੀ ਬੋਲਿਆ ਨਾ ਫਿਰ ਦੱਸ ਹੁਣ। ਚਰਨੀ ਨੇ ਬਹੀ ਉੱਤੇ ਡੋਰ ਬਲੇਡ ਦੀ, ਵੱਖਰੇ ਕਾਗਜ਼ ਉੱਤੇ ਹਿਸਾਬ ਜਿਹਾ ਕਰਤਾ, ਬਹੀ ਦੇ ਵਿੱਚ ਜਬਰੇ ਦੇ ਨਾਮ ਵਾਲੀ ਥਾਂ ਤੇ ਰੱਖਤਾ। ਕਰਮ ਸਿੰਘ ਤੇ ਚਰਨੀ ਦੋਵੇਂ ਉਹਦੇ ਵੱਲ ਲਗਾਤਾਰ ਝੱਕਦੀ ਸੀ। ਕਰਮ ਸਿੰਘ ਦੀ ਨਿਗਾਹ ਤਿੱਖੇ ਪੀਰ ਵਾਂਗੂ ਜਬਰੇ ਦੇ ਲੂ ਨੂੰ ਬਿੰਦ ਰਹੇ ਸੀ। ਖੜਾ ਹੋਣ ਲੱਗਿਆ ਨੇ ਮੁਰਦਾ ਜੀ ਆਵਾਜ਼ ਦੀ, ਕੋਈ ਨੀ ਮੈਂ ਮੁਖਤਿਆਰ ਨਾਲ ਸਲਾਹ ਕਰਦਾ, ਤੜਕੇ ਆਉਣਾ ਤੁਹਾਡੇ ਘਰੇ। ਫਿਰ ਘਰ ਕਿੱਥੇ, ਮੈਂ ਕਿਤੇ ਬੈਠਾ ਪਿੰਡ ਨੀ ਰਹਿੰਦਾ ਅੱਜ, ਮੈਂ ਤਾਂ ਹੁਣੇ ਤੁਰਨ ਵਾਲਾ, ਕੋਠੇ ਕੀ ਦੂਰ ਨੇ, ਆ ਖੜੇ ਨੇ ਉਹ ਕੋਠੇ, ਉੱਥੇ ਆਜੂ ਮੈਂ। ਜਬਰਾ ਉੱਥੇ ਭੱਜਣ ਦੇ ਕਾਲ, ਕਿਵੇਂ ਕਰ ਲਾ ਤੈਨੂੰ ਸੁਣਾਤੀ ਕਰਮ ਸਿੰਘ ਨੇ, ਜੇ ਤੂੰ 600 ਨਹੀਂ ਬੋਲਦਾ ਭਾਈ ਮੈਂ ਖੋਲਾਂਗੇ। ਮੁੰਡਾ ਵੀ ਤੇਰਾ ਹੁਣ ਸੁੱਖ ਨਾਲ ਗੱਭਰੂ ਹੈ, ਝੂਰੀ ਦੀ ਭੱਠੀ ਕੋਲ ਕੱਲ ਮੈਂ ਖੜਾ ਦੇਖਿਆ ਸੀ, ਕਰਮ ਸਿੰਘ ਨੇ ਜਬਰੇ ਨੂੰ ਕਿਹਾ। ਹਾਂ ਚੌਥੀ ਤੇ ਫੜਦਾ ਹੈ, ਜਬਰੇ ਨੂੰ ਹੈਰਾਨੀ ਹੋਈ, ਬਿਆਜੂ ਪੈਸਿਆਂ ਦਾ ਖਿਆਲ ਕਰਦਾ ਕਰਮ ਸਿੰਘ, ਗਾਂ ਤੇ ਪੁੱਤ ਵੀ ਦੇਖਦਾ, ਖਾਸਾ ਡਾਰ ਹੈ, ਹੁਣ ਤਾਂ ਛੋਲਾ ਵੀ ਲੱਗਦਾ, ਬੀਹੀ ਚ ਖੇਡਦਾ ਦੇਖਿਆ ਮੈਂ। ਹਾਂ ਕਿਰਪਾ ਵਾਹਿਗੁਰੂ ਦੀ, ਜਬਰੇ ਨੇ ਹੱਥ ਗੱਲ ਢਾਂਡੇ ਚਾਰ ਨਾਲ ਤਾਂ ਹੋਇਆ ਪਿਆ, ਮੈਂ ਕਹਿੰਦਾ ਮਾਲ ਤਾਂ ਚਾਰ ਰਿਹਾ ਕਰੂ ਜਾਂ ਇੱਕ ਹੋਰ ਕਰ, ਕੀ ਉਹਨੂੰ ਪਾਲੀ ਰਖਾ ਮੇਰੇ ਨਾਲ, ਸਾਡਾ ਪਾਲੀ ਭੱਜ ਗਿਆ, ਚੱਲ ਇਉਂ ਕਰ ਲੈ ਗਾਹ ਨੂੰ 600 ਤੇ ਵਿਆਜ ਨੀ ਲੈਂਦੇ, ਜਦੋਂ ਮਰਜ਼ੀ ਲਾ ਦੀ, ਮੁੰਡਾ ਮੇਰੇ ਕੋਲ ਰਹੇ ਤੇਰਾ, ਦੋਨੇ ਵਕਤਾਂ ਦੀ ਰੋਟੀ, 6 ਮਹੀਨੇ ਲੀੜਾ ਕੱਪੜਾ ਦੇਊ, ਚੱਲ ਇਉਂ ਕਰ ਲੈ। ਅੱਛਾ ਜੀ, ਉਹ ਤਾਂ ਕਰਮ ਸਿਆ ਚੌਥੀ ਚ ਪੜਦਾ, ਮੈਂ ਕਹਿੰਦਾ ਪੜ ਜੇ, ਜੇ 10 ਕਰ ਲਏ ਕਿਸੇ ਟੁਕੜੇ, ਕਿਸੇ ਟੁਕੜੇ ਤੇ ਹੋ ਜੂ, ਛੱਡ ਇਹ ਤਾਂ, ਇਹ ਜਵਾਕਾਂ ਨੇ ਕਿਤੇ ਦਫ਼ਤਰ ਜਾਣਾ, ਇਹੀ ਹਨੇਰਾ ਧੋਣਾ, ਤੁਹਾਡੀਆਂ ਪੀੜੀਆਂ ਧੋਂਦੀਆਂ ਆਈਆਂ ਨੇ, ਤੂੰ ਛੱਡ। ਉਹ ਤਾਂ ਗੱਲ ਠੀਕ ਹੈ ਕਰਮ ਸਿਆ, ਪਰ ਕੀ ਹੈ, ਚੰਗਾ ਤੂੰ ਆਪਦਾ ਦੇਖ, ਊਂ ਕਰ ਲੈ, ਜਾਂ ਗਾਂ ਦੇ ਦੀ ਜਾਂ ਪਾਲੀ ਬਣਾ ਦੇ ਮੁੰਡਾ। ਨਿਖੜ ਗਏ ਸਾਰੀ ਰਾਤ, ਜਬਰਾ ਤੇ ਮੁਖਤਿਆਰੋ ਖੋਜਲਦੇ ਰਹੇ ਕੀ ਕੀਤਾ ਜਾਵੇ, ਗਾਂ ਦਿੱਤੀ ਜਾਵੇ ਪੜ੍ਹਾਈ ਛੁਡਾ ਕੇ, ਜਾਂ ਬੂਟੇ ਨੂੰ ਪਾਲੀ ਲਾਇਆ ਜਾਵੇ।
ਬੂਟਾ ਉਹਨਾਂ ਦੇ ਕੋਲ ਹੀ ਘੂਕ ਸੁੱਤਾ ਪਿਆ। ਜਦ ਬੂਟੇ ਨੂੰ ਪਾਲੀ ਲਾਉਣ ਦੀ ਗੱਲ ਛਿੜਦੀ ਦੋਵੇਂ ਜੀ ਝੋਰਾ ਕਰਦੇ ਮੂੰਹ ਵੱਲ ਦੇ ਭੋਰਾ ਭਰ ਜਵਾਕ 9 ਸਾਲਾਂ ਦਾ ਮੰਜੇ ਤੇ ਪਿਆ ਮਾਪੇ ਦੇਖਦੇ ਅੰਦਰੋਂ ਕਸੀਸ ਨਿਕਲਦੀ ਜਦੇ ਗਾਂ ਰੰਭਦੀ ਫਿਰ ਉਹ ਗਾਂ ਵੱਲ ਹੁੰਦੇ ਬੂਟੇ ਨੂੰ ਪਾਲੀ ਰਲਾਉਂਦੇ ਤਾਂ ਪੜ੍ਹਾਈ ਰਹਿ ਜਾਣੀ ਸੀ ਤੇ ਬਸ ਤੇ ਪਾਲੀਆਂ ਤੋਂ ਸੀਰੀ ਸੀਰੀ ਤੋਂ ਬਸ ਨਸ਼ਾ ਪੱਤਾ ਤੇ ਖਤਮ ਅਖੀਰ ਵੇਲਦਾ ਤੇ ਬੂਟੇ ਨੂੰ ਘਰ ਰੱਖਦੇ ਤੇ ਗਾਂ ਦਾ ਰੱਸਾ ਖਲਾਉਂਦੇ ਫਿਰ ਦੁੱਧ ਤੋਂ ਠੂਠਾ ਲਈ ਕਿਹਦੇ ਫਿਰਦੇ ਜਬਰਾ ਗਿਣਤਾਂ ਮਿਣਤੀਆਂ ਕਰਦਾ ਰਿਹਾ। 7 ਸਾਲ ਦਾ ਮੁੰਡਾ ਜਮਾਤਾਂ ਪਾਸ ਕਰੂ ਫਿਰ ਸਿਖਲਾਈ ਦਾ ਕੋਰਸ ਕਰੂਗਾ ਸਿਖਲਾਈ ਕੋਰਸ ਦਾਖਲਾ ਮਿਲਣਾ ਜੇ ਨਾ ਕੋਰਸ ਹੋਇਆ ਫਿਰ ਨੌਕਰੀ ਤੇ ਲੱਗਣ ਦਾ ਪ੍ਰੋਸੈਸ ਕੀ ਦੁਨੀਆਂ ਪੜ੍ਹਾਈ ਔਖਾ ਫਿਰ ਇਹ ਕਿਵੇਂ ਹੋਊ ਜਾਂ ਪੜ੍ਹ ਜੂਗਾ ਗਾ ਨੌਕਰੀ ਨਾ ਮਿਲੀ ਫਿਰ ਕੀ ਹੋਊ ਐਵੇਂ ਕਿਵੇਂ ਕਰਾਂਗੇ ਆਪਾਂ ਫਿਰ ਉਹ ਤੂੰ ਕੋਈ ਨਾ ਦੇਖਦੇ ਹਾਂ ਦੇਖਣਾ ਕੀ ਹੈ ਸਵੇਰੇ ਤਾਂ ਉਹ ਦਰਾਂ ਮੂਹਰੇ ਖੜਾ ਹੈ ਤੇ ਕੀ ਕਰਾਂਗੇ ਅੱਧੀ ਰਾਤ ਤੋਂ ਸਮਾਂ ਹੋ ਗਿਆ ਮੰਜੀਆਂ ਤੇ ਵਾਰ ਵਾਰ ਬੈਠੇ ਨੀ ਪਤਾ ਹੀ ਨੀ ਕਿਤੇ ਉਹ ਕਿਸਮਤ ਨੂੰ ਲਾਣ ਤਾਂ ਪਾਉਂਦੇ ਰਹੇ ਬੈਠੇ ਬਿਠਾਏ ਮੰਜੀਆਂ ਤੇ ਚੇਟੇ ਹੋ ਦੂਜੇ ਦਿਨ ਸੰਦੇਹਾਂ ਹੀ ਬੂਟੇ ਨੂੰ ਨਾਲ ਲੈ ਕੇ ਜਬਰਾ ਘਰੋਂ ਤੁਰ ਪਿਆ ਉਸਨੂੰ ਦੇਖ ਕੇ ਉਹਦਾ ਮਨ ਡਿਗੂੰ ਡਿਗੂੰ ਕਰਦਾ ਬੂਟੇ ਦਾ ਚਿਹਰਾ ਚਮਕਿਆ ਹੋਇਆ ਉਹਦੀਆਂ ਅੱਖਾਂ ਦਿੱਤੀਆਂ ਹੌਲੀ ਹੌਲੀ ਤੁਰਦਾ 5-7 ਕਰਮ ਚੱਲਣ ਤੋਂ ਬਾਅਦ ਜਬਰਾ ਬੂਟੇ ਨੂੰ ਨਾਲ ਰਲਾਉਂਦਾ ਫਿਰ ਪਿੱਛੇ ਰਹਿੰਦਾ ਜਵਾਕ ਨੂੰ ਫੇਰ ਨਾਲ ਰਲਾਉਂਦਾ ਜਬਰਾ ਸੋਚਦਾ ਵੀ ਕੀ ਉਮਰ ਆ ਯਾਰ ਕਿਵੇਂ ਮੱਝਾਂ ਚਾਰੂਗਾ ਬਹੁਤ ਨਿਆਣਾ ਤਾਂ 9 ਸਾਲ ਦਾ ਵੀ ਹੱਥ ਨਿੱਕੇ ਨਿੱਕੇ ਹੱਥ ਪੈਰ ਡੱਕੇ ਆ ਰਹੀਆਂ ਪਤਲੀਆਂ ਲੱਤਾਂ ਮਲੂਕ ਦੀ ਜ਼ਿੰਦਗੀ ਕੀ ਕਰਾਂਗੇ ਗਾਂ ਦੇ ਦਿਆਂ ਯਾਰ ਗਾਂ ਤੋਂ ਬਿਨਾਂ ਫਿਰ ਦੁੱਧ ਦਾ ਕੀ ਕਰਾਂਗੇ ਇਹਨੇ ਕਿਹੜਾ ਅਫਸਰ ਲੱਗਣਾ ਇਹਨੂੰ ਹੀ ਲਾ ਦਿੰਦਿਆਂ ਮੁੰਨੇ ਸਿਰ ਤੇ ਉਂਗਲ ਉਂਗਲ ਖਰਚਿਆਂ ਉੱਤੇ ਮਾਂ ਨੇ ਨਵਾਂ ਨਕੋਰ ਜਾਲਖੀ ਮਲਮਲ ਦਾ ਪਿਆਜੀ ਦੁਪੱਟਾ ਬੰਨਤਾ ਅੱਡੀਆਂ ਤੇ ਕੋਰਾਂ ਤੇ ਗੰਢੀ ਫਿਸਲ ਦੇ ਤੇਲ ਨਾਲ ਚੋਪੜੀ ਪੁਰਾਣੀ ਮੰਡੀ ਚੁੱਕੀ ਉਹਨੇ ਪੈਰਾਂ ਤੇ ਮਾਮੂਲਿਆ ਜਾ ਚੀਕ ਚੜਾਉਣ ਕਰਕੇ ਭੀੜੀ ਹੋ ਗਈ ਗੁੜ ਦੀਆਂ ਬਰੀਕ ਰੂੜੀਆਂ ਬਿਨਾਂ ਘਿਓ ਤੋਂ ਕੁੱਟੀ 3 ਰੋਟੀਆਂ ਦੀ ਚੂਰੀ ਸਮੋਸੇ ਚ ਲੜਕੇ ਲੜ ਬੰਨ ਕੇ ਬੂਟੇ ਦੇ ਪਾ ਠੁੰਮ ਠੁੰਮ ਕਰਦਾ ਉਹ ਜਬਰੇ ਦੇ ਨਾਲ ਤੁਰਿਆ ਜਾਂਦਾ ਪਰ ਜਦੋਂ ਉਹ ਪਿੱਛੇ ਰਹਿਣ ਦਾ ਅਹਿਸਾਸ ਹੁੰਦਾ ਜਬਰਾ ਰੋਕ ਕੇ ਉਹਨੂੰ ਫੇਰ ਨਾਲ ਬਿਠਾਉਂਦਾ। ਵਿਸਾਖ ਜੇੜ ਦੀ ਰੁੱਤ ਸੀ ਬੂਟੇ ਨੂੰ ਕਰਮ ਸਿੰਘ ਦੀ ਕੋਠੀ ਛੱਡਣ ਜਬਰਾ ਜਾ ਰਿਹਾ ਸੀ ਜਬਰਾ ਜਿਵੇਂ ਕਰਮ ਸਿੰਘ ਦਾ 600 ਰੁਪਈਆ ਸੀ ਰਕਮ ਦੇ ਵਿਆਹ ਚ ਬੂਟੇ ਨੇ ਹੁਣ ਕਰਮ ਸਿੰਘ ਦੀਆਂ ਮੱਝਾਂ ਚਾਰਨੀ ਘੱਟੋ ਘੱਟ 6 ਮਹੀਨੇ ਦਾ ਚਾਰਨੀਆਂ ਫਿਰ ਜਦ ਵਿਆਜੂ ਪੈਸਾ ਨਾ ਉਤਰਿਆ ਫਿਰ ਪਤਾ ਨੀ ਮੱਝਾਂ ਚਾਰਨ ਦਾ ਸਿਲਸਿਲਾ ਚੱਲੂ ਨਹੀਂ ਫਿਰ ਗਾਂ ਲੈ ਜੂ 6 ਮਹੀਨੇ ਬਾਅਦ ਜੇ ਪੁੱਤ ਨੇ ਨਾ ਚਾਰੀ। ਕਰਮ ਸਿੰਘ ਦੇ ਖੇਤਾਂ ਵਿੱਚ ਆਥਣ ਉੱਗਣ ਹੋਰ ਨਿੱਕੇ ਮੋਟੇ ਕੰਮ ਵੀ ਇਹਨੂੰ ਕਰਨੇ ਪੈਣੇ ਰਾਤ ਨੂੰ ਕੋਠੀ ਉਹ ਸੌਣਾ ਸੀ ਜਬਰੇ ਨੇ ਘਰੇ ਨੀ ਬੂਟੇ ਨੇ ਘਰੇ ਨੀ ਸੀ ਆਉਣਾ ਰੋਟੀ ਟੁੱਕ ਵੀ ਉੱਥੇ 8-10 ਦਿਨ ਪਿੰਡ ਗੇੜਾ ਮਾਰਨਾ ਸੀ ਜਬਰਾ ਸੂਈ ਦੇ ਪੁਲ ਤੇ ਆ ਕੇ ਬਹਿ ਗਿਆ ਮਗਰ ਆਹ ਬੂਟੇ ਨੂੰ ਹਾਕ ਮਾਰ ਕੇ ਆ ਜਾ ਪੁੱਤ ਓਏ ਬੈਠ ਪੁਲ ਤੇ ਫਿਰ ਬੂਟਾ ਪੁਲ ਤੇ ਮੂਹਰੇ ਉੜਦੀ ਸੂਏ ਦੇ ਪੁਲ ਤੇ ਬੈਠੇ ਨੇ ਬੂਟੇ ਨੂੰ ਜੱਫੀ ਪਾ ਕੇ ਕੋਲ ਬਿਠਾ ਲਿਆ ਲਾਇਆ ਕਰੇਗਾ ਮਹੀਆਂ ਦੇ ਗੇੜੇ ਪੁੱਤ ਬੂਟੇ ਨੇ ਹਾਂ ਚ ਥੱਲੇ ਨੂੰ ਸਿਰ ਕਰ ਮਾਂ ਜਾ ਮਾਂ ਨੂੰ ਯਾਦ ਕਰਿਆ ਕਰੇਗਾ ਨਾਲ ਹੀ ਜਬਰੇ ਨੇ ਸੋਚਿਆ ਇਹ ਵੀ ਪੁੱਛਣ ਵਾਲੀ ਗੱਲ ਬੂਟਾ ਵੀ ਜਬਰੇ ਵੱਲ ਝੱਕਣਾ ਜਿਵੇਂ ਕਹਿ ਰਿਹਾ ਬਾਪੂ ਇਹ ਕੋਈ ਪੁੱਛਣ ਵਾਲੀ ਗੱਲ ਹੈ ਸੂਈ ਦੇ ਦੋਨੇ ਪਾਸੇ ਖੜੀਆਂ ਉੱਚੀ ਉੱਚੇ ਟਾਹਲੀਆਂ ਦੇ ਪੱਤੇ ਹਰੇ ਕਸੂਰ ਸੀ ਠੰਡੀ ਠੰਡੀ ਹਵਾ ਚੱਲਦੀ ਸੀ ਬੂਟਾ ਸੋਚਦਾ ਸੋਚਦਾ ਸੁੰਨ ਜਮਾ ਹੀ ਸੁੰਨ ਹੋ ਗਿਆ ਜਿੱਥੇ ਬਾਹਰ ਕੋਈ ਕਿਸਾਨ ਦਾਣੇ ਕੱਢਦਾ ਕਿਧਰੇ ਕੋਈ ਕੁਛ ਕਰਦਾ ਕੋਈ ਸੂਏ ਦਾ ਲਗਾਤਾਰ ਬਹਿੰਦਾ ਪਾਣੀ ਵੀ ਲੱਗਦਾ ਬੂਟਾ ਕਦੇ ਜਬਰੇ ਜਬਰਾ ਕਦੇ ਬੂਟੇ ਵੱਲ ਝੱਕਦਾ ਤੇ ਬੂਟਾ ਹੌਲੀ ਦੇ ਕੇ ਖਹਿ ਕੇ ਜਬਰੇ ਨਾਲ ਬਹਿ ਗਿਆ ਵਿਹੜੇ ਚੋਂ ਲੱਗਦੇ 2-3 ਅਖਬਾਰਾਂ ਦੇ ਬਹੁਤੇ ਸਾਰੇ ਜਵਾਕ ਸਕੂਲ ਪੜ੍ਹ ਜਾਂਦੇ ਦੇਖਦੇ ਦੇ ਉਹਦੇ ਦਿਮਾਗ ਚ ਗਿਆ ਜਬਰੇ ਦਾ ਵੀ ਯਾਰ ਫਲਾਣੇ ਦਾ ਮੁੰਡਾ ਫਲਾਣੇ ਦਾ ਮੁੰਡਾ ਇੱਕ ਮਾਸਟਰ ਲੱਗ ਗਿਆ ਇੱਕ ਪਟਵਾਰੀ ਲੱਗ ਗਿਆ ਚੱਲ ਸਾਡੇ ਵਾਲੇ ਨੇ ਇਹਨੇ ਕਿੱਥੇ ਪੜ੍ਹਨਾ ਹੈ ਤਾਂ ਇੱਥੇ ਹੀ ਲਾਉਣੇ ਆ 6 ਮਹੀਨੇ ਵਿਆਜ ਤਾਂ ਲੁਕੂ 6 ਮਹੀਨੇ ਬਾਅਦ ਦੇਖਾਂਗੇ ਜਬਰਾ ਬੈਠਾ ਬੈਠਾ ਕਹਿੰਦਾ ਉਹ ਤੂੰ ਪੜ੍ਹ ਕੇ ਵੀ ਰਾਜੀ ਹੈ ਮੁੰਡੇ ਦੀਆਂ ਅੱਖਾਂ ਜਿਵੇਂ ਚਮਕੀਆਂ ਚਿਹਰਾ ਜਿਵੇਂ ਮੀਂਹ ਧੋਤੇ ਫੁੱਲ ਬਣ ਲਿਆ ਉਹਦੇ ਜਮਾਤੀ ਮੁੰਡੇ ਗਿੰਦਰੀ ਟੂੰਡਾ ਤੇ ਪਾਖਰ ਕਿੰਨੇ ਚਾਨਾ ਪੜ੍ਹਦੇ ਸੀ ਉਹ ਤਿੰਨਾਂ ਤੋਂ ਹੁਸ਼ਿਆਰ ਸੀ ਉਹ ਹਟ ਗਿਆ ਤਾਂ ਉਹ ਤਾਂ ਮਨੀਟਰ ਦੂਜੇ ਬਣ ਜਾਣਗੇ ਹੁਣ ਉਹ ਮਨੀਟਰ ਆ ਸਭ ਤੋਂ ਪਹਿਲਾਂ ਸਵਾਦ ਆ ਜਬਰੇ ਨੂੰ ਮਹਿਸੂਸ ਉਧਰੋਂ ਜਬਰੇ ਨੂੰ 600 ਰੁਪਈਆ ਮਹਿਸੂਸ ਹੋ ਰਿਹਾ ਸੀ ਕਰਮ ਸਿੰਘ ਕੱਲ ਨੂੰ ਵਿਹੜੇ ਚ ਆ ਕੇ ਸੱਥ ਚ ਖੜ ਕੇ ਰੌਲਾ ਪਾਊ ਸਾਰੇ ਵਿਹੜੇ ਦੇ ਘਰਾਂ ਚ
ਬਹੁਤ ਉਹਦਾ ਧੂੰਆਂ ਰੋਲ ਹੋ ਤੇ ਨਾਲ ਗਾਂ ਜੇ ਦੇਤੀ ਤਾਂ ਮੁੜ ਕੇ ਪਸ਼ੂ ਨਹੀਂ ਆਉਣਾ। ਮੁੰਡੇ ਨੂੰ ਕੰਮ ਚ ਨਾ ਪਾਇਆ ਅੱਗੋਂ ਘਰ ਦਾ ਖਰਚ ਕਿਹਨੇ ਤੋਰਨਾ, 7-8 ਸਾਲ ਕਿੱਥੇ ਪਏ। ਉਦੋਂ ਪਹਿਲਾਂ ਤਾਂ ਇਹਨੇ ਸੀਰੀ ਬਣ ਜਾਣਾ, ਉਹ 10 ਸਾਲਾਂ ਨੂੰ 10ਵੀਂ ਕਰਕੇ ਜਾਣੂ ਮਾਸਟਰੀ ਦਾ ਕੋਰਸ ਬਣਨੂ, ਜਾਣੂ ਤਾਂ ਮੇਰਾ ਬੂਟਾ ਸੀਰੀ ਬਣ ਜਾਣਾ ਪੂਰਾ। ਬਾਅਦ ਚ ਇੱਕ ਤੋਂ ਹਟਾ ਕੇ ਜੱਟ ਨੂੰ ਵੱਧ ਪੈਸਿਆਂ ਦੇ ਕਰਮ ਸਿੰਘ ਦੇ ਲਾ ਕੇ 600 ਸੀਰ ਦਾ ਇੱਕ ਸਾਲ ਚ ਹੀ ਕਿਸੇ ਤਕੜੇ ਜੱਟ ਨਾਲ ਲੜਾਉ, ਉੱਥੋਂ ਪੈਸਾ ਆਊ, ਨਾਲ ਮੈਂ ਬੇਲਦਾਰ ਬਣਿਆ ਹੋਇਆ ਘਰ ਤੋਰ ਲੈਣਾ, ਗਾਂ ਅਸੀਂ ਘਰੇ ਰੱਖਣੀ ਆ, ਹੌਲੀ ਹੌਲੀ ਸਾਰਾ ਭਾਰ ਲਾ ਦਾਂਗੇ ਆਪਾਂ। ਆਪਾਂ ਨੂੰ ਵਿਦਿਆ ਕਿੱਥੇ ਭਾਈ, ਚੱਲ ਉੱਠ ਜਬਰੇ ਨੇ ਜੰਗਾ ਸਾਹ ਲੇ। ਤੁਰਿਆ ਜਾਂਦਾ ਕਰਮ ਸਿੰਘ, ਇਹ ਕੋਠਿਆਂ ਚਲੇ ਗਿਆ ਕਰਮ ਸਿੰਘ ਬਾਹਰ ਤਖ਼ਤ ਪੋਸ਼, ਉੱਥੇ ਡਾਹੀ ਬੈਠਾ ਜਿੱਥੇ ਗਰਨੇ ਕੱਢਦਾ, ਜਿੱਥੋਂ ਗੋਰੀ 3 ਸਾਲ ਪਹਿਲਾਂ ਕਣਕ ਦੀ ਲਈ ਤੇ 100 ਰੁਪਇਆ 600 ਚ ਬਣ ਆ ਗਿਆ। ਵੱਲਾ ਆ ਜਾਓ ਮੈਂ ਬੂਟੇ ਨੂੰ ਵੀ, ਬੂਟਾ ਸਾਹਮਣੇ ਖੜਾ ਸੀ, ਉਹਨੂੰ ਨੀ ਸੀ ਪਤਾ ਮੂਹਰੇ ਕੀ ਆ ਕੀ ਹੋ। ਮੈਂ ਵੀ ਮੱਲਾ ਗੱਲ ਹੋ ਗਈ ਇਹ, ਹੁਣ ਬੂਟੇ ਨੂੰ ਛੱਡ ਜਾ, ਮੋਟਰ ਤੇ ਸੌਗੂ ਇਹ, ਚੌਥੇ 5ਵੇਂ ਦਿਨ ਇਹਨੂੰ ਘਰੇ ਭੇਜਿਆ ਕਰੂ ਮੈਂ, ਮਾਂ ਨੂੰ ਆਪਣੀ ਨੂੰ ਮਿਲਿਆ ਕਰੂ, ਪੈਣਾ ਤੂੰ ਮੋਟਰ ਤੇ, 6 ਮਹੀਨੇ ਬਾਅਦ ਕੱਪੜਾ ਦਿਆ ਕਰਾਂਗੇ ਤੇ ਆਰਾਮ ਦੇ ਨਾਲ ਆਪਣਾ ਮੱਝਾਂ ਦੇ ਗੇੜੇ ਲਾਵੇ ਤੇ 6 ਮਹੀਨੇ ਤੈਨੂੰ ਵਿਆਜ ਦੀ ਗੱਲ ਨੀ ਹੈ। ਕਸਾਈ ਜਿਵੇਂ ਬੱਕਰੇ ਨੂੰ ਟੋਹਦਾ, ਕਰਮ ਸਿੰਘ ਬੂਟੇ ਵੱਲ ਝਾਕਦਾ ਸੀ, ਜਬਰਾ ਦੋਨਾਂ ਦੇ ਗੱਭੇ ਖੜਾ ਸੀ। ਬੂਟੇ ਨੇ ਬਰਾਬਰੋਂ ਆ ਕੇ ਪਿਓ ਦੇ ਪੱਟ ਨੂੰ ਜੱਫੀ ਪਾ ਲਈ। ਜਬਰੇ ਨੂੰ ਐ ਲੱਗਿਆ ਜਿਵੇਂ ਪੱਟ ਨੂੰ ਨਹੀਂ ਕੋਈ, ਜਿਵੇਂ ਨਿਓਲ ਕੋਈ ਚੜ ਗਿਆ ਹੁੰਦਾ, ਖੜ ਗਿਆ ਹੁੰਦਾ, ਪੈਰ ਖੜ ਗਏ ਬੂਟੇ ਦੇ। ਬੂਟੇ ਨੇ ਸੋਚਿਆ ਵੀ ਜਵਾਕ ਮੇਰਾ 9 ਸਾਲ ਦਾ, ਰਾਤ ਨੂੰ ਇਹਦੇ ਨਾਲ ਬੋਲਾਂਗੇ, ਛਾਲਾ ਮਾਰਦਾ ਕੰਡਾੜੀਆਂ ਚੱਕਦੀ ਆ ਇੱਧਰੋਂ ਤੇ ਉੱਧਰੋਂ, ਤੇ ਜੇ ਬੂਟਾ ਨੀ ਲੱਗਦਾ ਤਾਂ ਗਾਂ ਲਾਊ, ਗਾਂ ਨੀ ਛੱਡਦਾ ਬੂਟਾ ਜਾਊ, ਦੋਨੇ ਨੀ ਦਿੰਦਾ ਤਾਂ ਸਹੇ ਜਾ ਕੇ ਗੱਲ ਕਰੂ, ਕੀ ਬਣੂਗਾ ਕੱਲ ਨੂੰ ਤਾਂ ਸੱਚਾ ਨਾ ਆਸ ਹੋ। ਜਿਹਦੇ ਜਗੇ ਦੇ ਦਿਮਾਗ ਦੇ ਵਿੱਚ ਇੱਕ ਮੈਨੂੰ ਸੋਚ ਆ, ਕਿਤੇ ਮੈਂ ਵਿਆਜ ਲੈ ਕੇ ਜੰਮਿਆ, ਇਹਦਾ ਲੈ ਲਿਆ ਕਣਕ ਦੇ ਦਾਣੇ ਤਾਂ ਗੱਲ ਕੀ ਹੋ ਗਈ, 300 ਰੁਪਈਏ ਦਾ 300 ਦਾ 600 ਬਣਾਈ ਬੈਠਾ 6 ਮਹੀਨੇ ਚ, ਇਹ ਬਹੀਆਂ ਬੂਹੀਆਂ ਤੇ ਤਾਂ ਬੂਟਾ ਜਦ ਲੱਗ ਗਿਆ ਤਹਿਸੀਲਦਾਰ, ਸਿੱਧੀਆਂ ਲਾਈਨਾਂ ਫੇਰ ਤੂੰ, ਤੂੰ ਐ ਕਰ ਪਾਲਣ ਦੇ ਇਹਨੂੰ ਰੌਲਾ, ਅੱਗੇ ਕਿਹੜਾ ਮਹਾਰਾਜਾ ਪਟਿਆਲਾ ਆ ਕੇ ਦਰਾਂ ਚ ਬਹਿੰਦਾ, ਕੀ ਹੋਊ ਬੇਲਦਾਰ ਦਾ, ਬੇਲਦਾਰ ਆ ਪੁੱਤ ਤਾਂ ਪੜੂ। ਬੂਟੇ ਦੀ ਉਂਗਲ ਫੜ ਕੇ ਜਦ ਪਿੱਠ ਕਰਕੇ ਜਮਾ ਤੁਲਿਆ ਕਰਮ ਸਿੰਘ, ਕਹਿੰਦਾ ਮੈਂ ਤੈਨੂੰ ਕੀ ਕਿਹਾ, ਤਾਂ ਜਿਹੜਾ ਕੋਈ ਮਰਜ਼ੀ ਕਹਿਤਾ ਹੋਵੇ, ਬੂਟੇ ਨੇ ਨੀ ਪਾਲੀ ਬਣਨਾ, ਨਾਲੇ ਗੱਲ ਸੁਣ ਲੈ ਆ ਕੇ ਕਰਨੀ, ਜਿਹੜਾ ਛੱਪੜੀ ਵਿਹੜੇ ਚ ਰੌਲਾ ਪਾਉਣਾ ਉਹ ਵੀ ਪਾਲੀ, ਲਾਲੀ ਲੂਲਾ ਜਿਹੜੀਆਂ ਤੇ ਗਾਂ ਨੂੰ ਗਾਂ ਵੱਧ ਝਾਕਿਆ ਤਾਂ ਮੇਥੋਂ ਮਾੜਾ ਕੋਈ ਨੀ, ਚਲੋ ਬੂਟਿਆ। ਤੁਰਿਆ ਜਾਂਦਾ ਜਬਰਾ ਗਰਦੜ ਆਉਂਦਾ ਜਾਂਦਾ ਸੀ, ਕਰਮ ਸਿੰਘ ਦੇ ਹੱਥਾਂ ਦੇ ਗਰਮੇ ਜਿਹੜੇ ਪਹਿਲਾਂ ਕੱਢਣ ਟੁੱਟੇ ਸੀ, ਇਸ ਜਾਂ 100 ਰੁਪਇਆ ਦਿੱਤਾ ਸੀ, ਹੱਥ ਚ ਗਰਮੇ ਫੜੇ ਹੋਏ ਸੀ, ਤੇ ਹੁਣ ਅਗਲੇ ਪਿੰਟ ਦੇ ਲਈ ਕਰਮਾ ਸੋਚ ਰਿਹਾ ਸੀ ਕਰਮ ਸਿੰਘ, ਤੇ ਜਬਰਾ ਲੈ ਕੇ ਬੂਟੇ ਨੂੰ ਸੂਏ ਵਾਲੀ ਪੁਲੀ ਟੱਪ ਤੇ ਆਪਣੇ ਵਿਹੜੇ ਨੂੰ ਆ ਰਿਹਾ। ਕੁਛ ਕਹਾਣੀਆਂ ਜਿਹੜੀਆਂ ਪੜ੍ਹਨੀਆਂ ਤੇ ਫਿਰ ਸੁਣਾਉਣੀਆਂ ਬੜੀਆਂ ਔਖੀਆਂ। ਮਿੱਤਰੋ ਇੱਕ ਗੱਲ ਜ਼ਿੰਦਗੀ ਦਾ ਸੱਚ ਹੈ ਕਿ ਗਰੀਬੀ ਬਹੁਤ ਵੱਡਾ ਪਾਪ ਹੈ, ਇਹਦੇ ਤੋਂ ਬਾਹਰ ਰਹਿਣ ਲਈ ਇਨਸਾਨ ਨੂੰ ਸਭ ਹੀਲੇ ਕਰਨੇ ਚਾਹੀਦੇ, ਗਲਤ ਕੰਮ ਤੋਂ ਬਿਨਾਂ, ਲਾਲਚ ਤੋਂ ਬਿਨਾਂ। ਪਰ ਇਹ ਸੱਚ ਕਹਾਣੀਆਂ ਅਣਖੀ ਸਾਹਿਬ ਨੇ ਲਿਖੀਆਂ, 9 ਸਾਲਾਂ ਦੇ ਜਵਾਕ ਨੂੰ ਵਿਆਜੜੂ ਬੰਦਾ ਕਹਿੰਦਾ ਪਾਲੀ ਬਣਾ ਦੇ ਮੈਨੂੰ ਇਹਨੂੰ, ਪਰ ਇਹਦੇ ਚ ਅਣਖ ਹੈ। ਉਹ ਗਰੀਬੀ, ਮੈਂ ਇਹ ਸੋਚਦਾ ਵੀ ਗਰੀਬੀ ਨੂੰ ਅਣਖ ਚੱਕ ਦਿੰਦੀ, ਜੇ ਅਣਖ ਖਤਮ ਹੋ ਗਈ, ਤੁਹਾਡੇ ਕੋਲ ਕਰੋੜਾਂ ਹੀ ਹੈ, ਤੁਸੀਂ ਇਸ ਦੁਨੀਆਂ ਦੇ ਸਭ ਤੋਂ ਗਰੀਬ, ਬਸ ਅਣਖ ਨੂੰ ਜਿਹੜੀ ਸਿਉਂਕ ਲੱਗਦੀ ਹੈ ਉਹ ਲਾਲਚ ਦੀ ਲੱਗਦੀ ਹੈ। ਲਾਲਚੀ ਬੰਦੇ ਚ ਕੁਛ ਨੀ ਹੈ, ਨਾ ਉਹਦੀ ਅਣਖ ਹੈ, ਨਾ ਉਹਦਾ ਪਿਆਰ ਹੈ, ਨਾ ਕਿਸੇ ਭੀ ਭਾਈ ਹੈ, ਨਾ ਕਿਸੇ ਦਾ ਭੈਣ, ਕਿਸੇ ਭਰਾ ਦਾ ਕੁਛ ਰਿਸ਼ਤੇਦਾਰ ਹੈ, ਨਾ ਉਹ ਕਿਸੇ ਦਾ ਪੁੱਤ ਹੈ, ਨਾ ਕਿਸੇ ਦਾ ਧੀ ਹੈ, ਨਾ ਕੁਛ ਨੀ ਹੈ ਇਹ। ਪਰ ਅਸਲ ਜਿਹੜੀ ਇਹ ਕਹਾਣੀਆਂ ਨੇ ਸੱਚ ਦੇ ਨੇੜੇ ਨੇ, ਜਾਂ ਡਮਰੂ ਵਰਗਾ ਹੱਥ ਜਬਰੇ ਨੇ ਹਿਲਾਇਆ ਹੋਊ ਤਾਂ ਕੀ ਬਣੀ ਹੋਊ ਕਰਮ ਸਿੰਘ ਦਾ, ਜਾ ਕਰ ਲਈ ਜਿਹੜਾ ਉਹ ਕਰਨਾ, ਆ ਜੀ ਉੱਥੇ ਪਹਿਲਾਂ ਮਹਾਰਾਜਾ ਪਟਿਆਲਾ ਬਹਿੰਦਾ ਸਾਡੇ ਦਰ ਤੇ,
आली दुआली जरा रौला पाने वाले गां वल झा के दिखाई गां पहला किमें मुझे बहुत उन्होंने कहानियां ने टेटिया लकीर मारन वाली पिंड के दो जिमीदार भरावान दिया पिंड का एक ब्याह जड़ू औखा करता है वह कहना चंगा आ जी हूं डाह ली दिन्या तेन बहुत हल दे कृपान बन ली हल्दी मुन्नी तो लैके थले तक फले तक नाल दोने भाई ने कृपाना बन ली कहना आ जी तिन्या बहुत तेन तो यह जबरे की कहानी है जी उन्होंने पर प्यो आ जड़ा वह पुत दे लई फिर हालांकि मां पढ़ाना चाहती प्यो सीरी लवाने लई पहला घर के बिच मनस जब जवाक ने जफ्फी पाई पट घुटिया प्यो का फादर फिर फादर आ ना होने नहीं रलना मूरले जेडे शाहूकार जिसे कहते ने ब्रूटल किन्ने होंगे ने उन्होंने उमरा उमरा का थोड़ा कुछ उतों ही यही गेड़े च पाए हुए ने बेचारे जेड़े जेड़ा सीर चलिया आ पीढ़िया दर पीढ़िया पहला बापू सीर बहुत परिवार ने जेड़े उन्होंने माण भी बहुत देंगे ने बहुत परिवार ने जेड़े अपने मापिया के बराबर माण देंगे जिन्होंने बजुर्गों काम किया जेड़े अपने नाल काम करते रहे उन्होंने प्यार भाइयों तो वो करते बहुत ने जेड़े उरे आके हूँ जिन्होंने मतलब जेड़े मोगे से भरते जाके उन्होंने चको फिक्रे कोई मौजा करो बहुत घर च रेंदे ने हूं तुम घर बार सामभो असि तो उत्थे हाँ सुन वाले भी नाले कहानी दे तुरदे है एक मैसेज है कहना मेरा पुत नौ साल का होना है जाके मैं अज पुत अपने जफ्फी पानी है घुट के गुरजीत सिंह होनी कहते रब रखा तो एक गीत थोड़े लिए कल मुड़दे हैं जी साढ़े बारह।